ਠੀਕ ਆ ਇਹਨੂੰ ਇਹ ਸਮਝਣਾ ਚੁੱਪ ਘੜ ਵੜ ਦਰ ਚ ਉਸਤਾਦ ਗਾਣਾ ਗਾਵੇ ਤੇ ਵਾਹ ਵਾਹ ਕਰਨੀ ਓਏ ਗੋਏ अस्सलाम वालेकुम जी नाज़रीन टी टाइम में खुश आमदीद नाज़रीन आगोशे नींद में मुश्किल मिजाजी के साथ प्रोग्राम में नहंदाना कर रहे हैं हम। हाय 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 आज के इस प्रोग्राम में हमारे साथ एक बच्चा को आज गया ऐसा नौजवान जिसका नाम है उमेर कल्लाई। उमेर साहब हमारे साथ आए हैं। एक मैंने बहुत पुराना शो किया था 24 पे, पता नहीं किया था 42 पे किया था, उसमें एक शो में ये आए थे, लड़की बन के एक्टिंग की थी, बड़ा अच्छा, वो 6-7 मिलियन उसके व्यूज थे। तो उमेर साहब का मुझे फोन आया आज के भाई मैं आपके साथ काम करना चाहता हूं, तो क्योंकि बच्चा बड़ा अच्छा है, तेज है, अच्छी बात करता है, बामुराद है फिलहाल, अभी तक तो बामुराद है। सही गल बाद मेहर बेद प्रीत साहब भी। हाँ तो मैंने सोचा आज अब्बास नहीं आया था, अब ये ना समझिएगा कि टी टाइम में अब्बास नहीं है, अब्बास आज बीमार था। उसका क्या हुआ था? उसके हाथ पे शीशा लग, उसके हाथ पे शीशा हो या दिल हो आखिर टूट के लग गया। हाँ तो उसके चीरा आ गया था, चीरा आ गया था उसके, और इसलिए वो उसने छुट्टी कर ली। तो हमने सोचा कि चलो इसी बहाने उमेर भाई का तारुफ आपके साथ करवा दें। उमेर भाई जिनका ताल्लुक फैसलाबाद से है, बहुत अच्छे कलाकार हैं। कुछ शर्तें ऐसी हैं क्योंकि अब जो हम अपने साथ बंदा रखेंगे वो आपके सामने रखेंगे, उसके साथ जो शराय तय होंगी वो भी आपके सामने तय होंगी। बिल्कुल सही बात है भाई। ठीक है तो आज हम इससे हलफ बर्दारी भी लेंगे। लेंगे हलफ बर्दारी पाइए, कोदे ते लगन लगाओ उस्ताद जी, वो बड़ा मैंने लगन लगा, मैं नहीं लगना उन्हें मरासपुणा करना। भाई देखो अभी मरासपुणा नहीं करना, दिस इज नॉट मरासपुणा उस्ताद जी, तुसी की प्लीज पंडाला काम नहीं करदे तुसी, माइंड योर लैंग्वेज। उस्ताद जी मैं कड़ा सनियारे वाली दुकान ते लगन लगा, कादा हलफ बर्दारी मतलब? एक मिनट सनियारे वाली दुकान ते केड़ा हलफ लंदे उस्ताद जी, भी कोई चीज ना चक के भज्जे काम करे। हलफ बर्दारी नहीं, तू माड़ा जा कमजोर जा, तू सिर्फ हलफ बर्दारी करा। बात सुने, आपने देख लिया इसे किसी ने कहा बोलने का, वो खुद ही बोल पड़ा, इसीलिए हमने इसको इसमें रखा है। तो बात यह है यहाँ के रूल्स इसे समझा दिए जाएंगे आज के प्रोग्राम में, तो उन्हें पता ही है जो कुछ होना हो। एक मिनट बड़े बड़े बड़ी बड़ी दुनिया ने उस्ताद और उनके सानू अपनी टीम की शामिल रखो, ये वो करो, ये की वजह है पॉइंट रखिए ना उधर जिदा तेन रखा से ना उमेर जरा दस दो सारा कुछ असि दसता भुख्या मरना जिंदगी बर्बाद शुरू हो गई पैर पैर ते जलालत बेटे अपने घर दे नूं दस दे पी मैं एक नरक च जा रहा वां यूथ करदे आ ठीक है सजा जानी नरक आ जा तू स्वर्ग तो उठ के नरक च आया वां ते बेटे अपनी जिंदगी तबाह करने लई तैयार हो जा बल्कि तबाह याफ्ता हो या तो नकाह याफ्ता ते पहलो ही तेरे जेड़े बेर डुले है ना उन्हां दा सब कुछ चल गया। ओए चवला मार साडे उस्ताद जी ने अल्लाह जिंदगी करे किस्मत वाला ही इधर आंदा वा तू कोई और बिजनेस कर हां तनु कोई नहीं है वा पागल यार फ्रिज दा काम सीख ला आंटी की लाल वे कोई ओ किस्मत वाला नहीं हो सकदा
थोड़ी जल्दी जल्दी बोलने की आदत ठीक कर लेनी आप ही बोलना बिच वेखना बेटा मुझे बताओ कि अपना घर पे कितने बहन भाई हैं क्योंकि बता दें एक काम हो गया जेड़ा इत्थे आंदा ना बेटे तेरी जिंदगी दा आखरी सेटअप आ अच्छा मैं भला क्यों इन्हें इत्थे बिठाया मैं तुहानू दस दिंदा क्यों क्योंकि यही सारा कुछ इन्होंने मेरे तो चोरी सैड तक जाके जो कहना सी मैं कि मेरे सामने कह लो मैं पता सी इन्होंने बोलिया पागल ना तू किधर आ गया आ बाहर वेड़ा देख ना साढ़े सत मरले रोज सवेरे तो सामने कवो मैं देखता जो भजना आया भजेगा बेटा पहली शर्त ये है कुछ तेन कवानीन जब्तो ख्याल का इतने मदावा करना पेगा ठीक है जी साढ़े जब्तो ख्याल मदावा जेड़े ने पहली शर्त ने ढिड ते कोई शायद बन लै भुखिया मरना सर हम दसो सीधिया खुलिया गल करो बेटे अठ अठ दिन घर नहीं जाना सौ भावे जिदा मर्जी अंदर पंजा नहीं अच्छा गल सुन गल यार गल प्लीज उन्होंने गल दिल तेन लाया करो बाद च मसला बन जाता हाँ जी गल तू ताजपोशी कर रहा अच्छा मेरी गल सुन गल इन्हां तो तू छड परा यह पहली गल मैं तुम दसदा सब तो पहली शर्त यह आ रोटी घरों लै के आनी पहली शर्त बेटे के इस इदारे दी गल सजाद जानी ऑफिशियल सजाद जानी ऑफिशियल दी चार दीवारी दे अंदर मी आवे नेरी आवे उन्नी होवे इक्की होवे तेरे सामने लड़ाई होवे प्यार होवे तेरे सामने कोई ऐसा काम होवे जेड़ा तेनू लगे कि मैं पुलिस च दसा वीडियो बना के तेरे सामने कोई ऐसी इत्थे हरकत होवे कि तेनू लगे कि यार उंज ते भरा भरा लगदे सी लड़ रहे ने एक दूजे नूं मावां भैणां दीआं गालां कढ रहे ने ओहदी वीडियो बना के सेफ करी जाई तू एंड ते सानूं ब्लैकमेल करी नहीं नहीं तू इत्थे कुछ ऐसा देखे कि तैनूं लगे कि फरीद पसीनो पसीने होया मेहनत करके झाड़ू दे झाड़ू दे के तू कुछ गल जो भी इत्थे होवे ठीक है जो भी इत्थे होवे तैनूं महसूस होवे कि ਉਸਤਾਦ ਦੇ ਕਮਰੇ ਚੋਂ ਕੁਛ ਆਵਾਜ਼ਾਂ ਆ ਰਹੀਆਂ ਨੇ ਬਿੱਲੀ ਬਿੱਲੀਆਂ ਤੇ ਚੂਹੇ ਨੇ ਕਿੰਨਾ ਕੁਛ ਉਹ ਸੂਜੀ ਜਾਨਵਰ ਰੱਖੇ ਹਾਂ ਠੀਕ ਹੈ ਜੀ ਤੇ ਯਾਰ ਤੈਨੂੰ ਕੋਈ ਐਸਾ ਲੱਗੇ ਇੱਥੇ ਕਿ ਯਾਰ ਕਿ ਸਵੇਰ ਮਤਲਬ ਪੂਰਾ ਸਾਬਣ ਸੀ ਇਹ ਚੌਂ ਘੰਟੇ ਜਿੱਦਾਂ ਕਿੱਦਾਂ ਰਹਿ ਗਿਆ ਯਾਨੀ ਇਹ ਸਾਬਣ ਖਾਂਦੇ ਵੀ ਨਹੀਂ ਸੀ ਇੱਕ ਸਾਬਣ ਇੱਕ ਵਾਸ਼ਰੂਮ ਆ 73,000 ਗੰਦਗੀ ਆ ਅੰਦਰ ਦੀ ਵੀ ਪਾ ਕੇ ਅੰਦਰ ਦੀ ਵੀ ਪਾ ਕੇ ਠੀਕ ਉਹਦੇ ਤੇ ਤੂੰ ਗੌਰ ਨਹੀਂ ਕਰਨਾ ਤੂੰ ਇਹ ਨਹੀਂ ਸੋਚ ਰਿਹਾ ਕਿੱਥੇ ਗਿਆ ਸਾਬਣ ਠੀਕ ਹੈ ਇਹਨੂੰ ਗੱਲਾਂ ਕਰਨ ਦੇ ਅੰਦਰ ਪਹਿਲੀ ਸ਼ਰਤ ਇਹ ਆ 1 ਮਿੰਟ ਸਾਜੀ ਅੰਦਰ ਦੀ ਗੰਦਗੀ ਕਿਹਦੇ ਚ ਯਾਰ ਅੰਦਰ ਦਫ਼ਤਰ ਦੀ ਹੋਰ ਕਿਹੜੀ ਕਈਆਂ ਬੰਦੇ ਸਾਹ ਦੇ ਸਾਜੀ ਬੰਦਾ ਮੈਂ ਤੈਨੂੰ ਕਹਿਣ ਨਹੀਂ ਆ ਭਾਈ 1 ਮਿੰਟ ਮੈਂ ਅਭੀ ਤੁਸੀਂ ਮੈਨੂੰ ਬੋਲਦੇ ਮੈਂ ਮਾਰ ਦਿਓ ਡਰਾਣ ਦਿਓ ਤੁਸੀਂ ਓਏ ਹੋਏ ਅਭੀ ਮੈਨੂੰ ਇਸ ਨੂੰ ਬਤਾਣਾ ਹੈ ਕਿ ਇਹ ਸਭ ਤੁਹਾਡੇ ਸੀਨੀਅਰ ਹੈ ਅਭੀ ਰੁਕੋ ਨਾ ਤੁਸੀਂ ਮੇਰਾ ਨਾ ਦੱਸਣਾ ਇਹਨੂੰ ਪਤਾ ਹੈ ਮੇਰਾ ਬਹੁਤ ਚੰਗੀ ਤਰ੍ਹਾਂ ਮੈਨੂੰ ਜਾਣਦੇ ਨੇ ਮੈਂ ਨਹੀਂ ਜਾਣਦਾ ਅੰਦਰ ਦੀ ਗੰਦਗੀ ਕਿਹੜੀ ਸਾਜੀ ਉਹ ਹੁੰਦੀ ਬੰਦੇ ਦੇ ਅੰਦਰ ਦੀ ਫੈਸਲਾ ਐਸੇ ਨਾ ਹਰ ਕਿਸੇ ਕੋਲ ਸਾਜੀ ਅੰਦਰ ਦੀ ਗੰਦਗੀ ਕਹਿ ਲੈ ਅੰਦਰ ਦੀ ਸਾਜੀ ਮੇਰੇ ਬਾਰੇ ਜੋ ਮਰਜ਼ੀ ਮੇਰੇ ਉਸਤਾਦ ਤੇ ਮਤਲਬ ਕਿਸੇ ਨਾਲ ਕੋਈ ਗੱਲ ਕੀਤੀ ਤਾਂ ਮੈਂ ਉਹਨੂੰ ਵੱਢ ਦੇਣਾ ਜਿਹੜਾ ਮਰਜ਼ੀ ਹੋਵੇ ਜਾਂ ਫੈਸਲਾ ਤੇਰੇ ਬਾਰੇ ਅੱਗੇ ਇਹ ਕਿਹਾ ਜਾਂਦਾ ਤੂੰ ਇੱਥੇ ਕਿਸੇ ਨੂੰ ਟਿਕਣ ਨਹੀਂ ਦਿੰਦਾ ਠਹਿਰ ਜਾ ਕੇ ਬਿਠਾ ਜਾ ਮੁਨਾਫਕ ਨਹੀਂ ਮੈਂ ਟਿਕਣ ਦੇਣਾ ਚਲੋ ਤੁਸੀਂ ਤਾਜਪੋਸ਼ੀ ਕਰ ਲਓ ਅੰਦਰ ਦੀ ਗੰਦਗੀ ਇਹ
ਇੱਥੇ ਬੇਟਾ ਤੈਨੂੰ ਲੱਗੇ ਤੇ ਲੱਗੀ ਤਾਂ ਲੱਗੇ ਪਤਾ ਆਇਆ ਹੈ। ਹਾਂ ਵਾਹ ਵਾਹ, ਤੇ ਲੱਗੀ ਵਾਲਿਆਂ ਨੂੰ ਨੀਂਦ ਨਹੀਂ ਆਉਂਦੀ। ਆਉਂਦੀ ਇਹਨੂੰ ਸਮਝਾ ਕੇ ਹਲੇ ਠਹਿਰ ਜਾ, ਇਹਨੂੰ ਸਮਝਾ ਕੇ ਹਲੇ ਉਸਤਾਦ ਨੂੰ ਜਲਾਲ ਚ ਨੇ ਇੱਧਰ ਆ ਜਾ, ਉੱਠੋ ਤਰਾ ਬੱਚੇ ਨੂੰ ਆ ਜਾ ਆ ਜਾ ਤੂੰ ਹੀ ਆ ਜਾ, ਅੱਧਾ ਫੈਸਲਾਬਾਦ ਇਸ ਚੱਕਰ ਇੱਥੇ ਆਉਂਦੇ ਚੱਕਰ ਜਾ ਤੂੰ ਵੀ ਆ ਜਾ। ਪਹਿਲੇ ਤੈਨੂੰ ਬੇਟਾ ਤੂੰ ਵੜੇ ਦਰਵਾਜ਼ੇ ਦੇ ਅੰਦਰ, ਤੈਨੂੰ ਲੱਗੇ ਕਿ ਮੋਟਰਸਾਈਕਲਾਂ ਵੀ ਦੋ ਖੜੀਆਂ ਨੇ ਤੇ ਅੰਦਰ ਕਿੱਥੇ ਨੇ ਦੋਵੇਂ ਨਜ਼ਰ ਨਹੀਂ ਆ ਰਹੇ, ਮਤਲਬ ਕਿ ਕੰਮ ਕਰ ਦੋਵੇਂ ਕਰ ਰਹੇ ਨੇ ਜਾਂ ਇੱਕ ਸੁੱਤਾ ਤੇ ਇੱਕ ਬੈਠਾ, ਇੱਦਾਂ ਨਹੀਂ ਵੇਖ ਲੈਣਾ ਤੇ ਜ਼ਰੂਰ ਦੱਸਣਾ। ਹਾਂ ਤੇ ਤੂੰ ਨਹੀਂ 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 ਦੱਸਣਾ ਨਹੀਂ ਨਾ ਦੱਸ, ਭਾਵੇਂ ਇਸ ਚਾਰ ਦੀਵਾਰੀ ਦੀ ਕੋਈ ਗੱਲਬਾਤ ਇੱਥੋਂ ਬਾਹਰ ਨਾ ਜਾਵੇ, ਠੀਕ ਹੈ। ਇਹ ਕੋਈ ਸ਼ੁਗਲ ਨਹੀਂ, ਕੋਈ ਮਜ਼ਾਕ ਨਹੀਂ, ਕੋਈ ਪ੍ਰੋਗਰਾਮ ਨਹੀਂ, ਕੋਈ ਚੇਜ਼ਾ ਨਹੀਂ। ਹਾਂਜੀ, ਜਿੱਦਣ ਪਤਾ ਲੱਗਾ ਉਮੈਰ ਸਾਹਿਬ ਨੇ ਇੱਥੇ ਦੀ ਕੋਈ ਗੱਲ ਅੰਦਰ ਉੱਨੀ ਹੋਵੇ, ਸਿਆਹ ਉਹ ਸਿਆਹ ਹੋਵੇ, 20 ਹੋਵੇ, ਮੇਰਿਆ ਮੌਲਾ ਇੱਕ ਸਿਪਾਹੀ ਦਾ ਦਿਮਾਗ। ਇੱਕ ਮਿੰਟ ਇੱਕ ਮਿੰਟ, ਮੈਂ ਵੱਟ ਵੁੱਟ ਦਊਂਗਾ, ਮੈਂ ਤੈਨੂੰ ਕਹਿਣ ਡਿਆ ਜੇ ਬਾਹਰ ਗਈ। ਫੈਸਲਾ ਸਾਹਿਬ ਇਦਾਂ ਨਾ ਕਿਦਾਂ ਡਰਾ ਪਾ ਰਹੇ ਤੁਸੀਂ, ਨਹੀਂ ਮੈਂ ਪਹਿਲੇ ਮੈਂ ਸਾਰਾ ਕੁਝ ਕਰ ਲਵਾਂ, ਤੁਹਾਨੂੰ ਪੂਰਾ ਮੌਕਾ ਦੇਵਾਂਗਾ। ਪਰ ਖੁਰਦਾਰ ਹੈ ਮੇਰਾ, ਮੈਂ ਤੁਹਾਨੂੰ ਪੂਰਾ ਮੌਕਾ ਦੇਵਾਂਗਾ, ਠੀਕ ਹੈ ਜੀ। ਸਿੱਧੇ ਕਰ, ਨੈਕਸਟ ਟਾਈਮ ਸਿੱਧੇ ਕਰ। ਅੱਛਾ ਉਸਤਾਦ ਜੀ, ਇੱਕ ਛੋਟੀ ਜਿਹੀ ਗੱਲ ਘਟਣੀ ਤੁਹਾਡੀ, ਮੈਂ ਛੋਟੀ ਜਿਹੀ ਗੱਲ ਉਸਤਾਦ ਜੀ, ਪਤਾ ਕੀ ਗੱਲ, ਕਹਿੰਦੇ ਨੇ ਕਿ ਸਾਰੀ ਦੁਨੀਆ ਕੋਲੋਂ ਗੱਲਾਂ ਲੁਕਾਓ, ਰਾਜ਼ ਲੁਕਾਓ, ਲੇਕਿਨ ਇੱਕ ਬੰਦਾ ਐਸਾ ਰੱਖੋ ਜਦੋਂ ਤੁਹਾਨੂੰ ਪੂਰੀ ਦੁਨੀਆ ਠੁਕਰਾ ਜੇ ਤੇ ਉਹ ਸਾਂਭ ਲਵੇ, ਉਹਨੂੰ ਸਾਰੀਆਂ ਗੱਲਾਂ ਦੱਸਣੀਆਂ ਚਾਹੀਦੀਆਂ। ਇੱਕ ਅੱਧੇ ਬੰਦੇ ਦੀ ਤੇ ਆਪਸ਼ਨ ਦਵੋ ਇਹਨੂੰ। ਉਹਨੇ ਸ਼ਰਾਜ਼ ਨਾਲ ਕਮਿਟਮੈਂਟ ਕਰ ਲਈ ਜੀ। ਅੱਛਾ, ਪਹਿਲੀ ਗੱਲ ਸਮਝ ਆ ਗਈ। ਹਾਂਜੀ, ਕੀ ਭਲਾ ਕਿ ਇੱਥੇ ਦੀ ਗੱਲ ਕਿਤੇ ਬਾਹਰ ਕਿਤੇ ਵੀ ਨਹੀਂ ਕਰਦੀ। ਆਹੋ, ਕਿਤੇ ਵੀ ਕੁਛ ਹੋ ਜਾਵੇ ਇੱਥੇ, ਜੋ ਮਰਜ਼ੀ ਤੈਨੂੰ ਬਾਹਰ ਕੋ ਬੰਦਾ ਪੁੱਛੇ ਉੱਥੇ ਕੀ ਹੁੰਦਾ, ਉੱਥੇ ਕੌਣ ਕੀ ਆ, ਉੱਥੇ ਕਿੱਦਾਂ ਦੀਆਂ ਗੱਲਾਂ ਹੁੰਦੀਆਂ, ਕੋ ਮੇਰੇ ਖਿਲਾਫ਼ ਗੱਲ ਹੁੰਦੀ ਬਲਾ, ਉਹਨੂੰ ਕਹਿਣਾ ਭਾਵੇਂ ਤੁਸੀਂ ਇਹ ਪ੍ਰੋਗਰਾਮ ਦੇਖ ਲਓ। ਹਾਂ ਠੀਕ ਆ ਜੀ, ਇਹਦੇ ਵਿੱਚ ਮੈਂ ਇੱਕ ਅੱਲਾ ਨੂੰ ਅਦਰ ਅੰਦਰ ਜਾਣ ਕੇ ਹਲਫ ਦਿੱਤਾ ਵਾ, ਓਕੇ, ਮੈਂ ਮਜਬੂਰ ਆ। ਠੀਕ, ਉੱਥੇ ਜੋ ਵੀ ਹੁੰਦਾ, ਹੁਣ ਤੱਕ ਨਹੀਂ, ਤੂੰ ਕੱਲ ਨੂੰ ਹਟ ਵੀ ਜਾਣਾ ਵਾ, 6 ਮਹੀਨੇ ਬਾਅਦ, 2 ਮਹੀਨੇ ਬਾਅਦ, ਸਾਲ ਬਾਅਦ, 10 ਸਾਲ ਬਾਅਦ, ਉਸ ਤੋਂ ਬਾਅਦ ਵੀ ਤੂੰ ਇੱਥੇ ਦੀ ਗੱਲ ਬਾਹਰ ਨਹੀਂ ਕਰਨੀ ਕੋਈ, ਠੀਕ, ਕਿ ਉੱਥੇ ਕੀ ਹੁੰਦਾ ਸੀ। ਉਹ ਇਹਨਾਂ ਨੇ ਆਪੇ 1.5 ਲੱਖ ਬੰਦੇ ਦੇ ਅੱਗੇ ਕਰ ਦੇਣੀ ਹੁੰਦੀ ਹੈ। ਮੇਰੀ ਗੱਲ ਸੁਣੋ ਜੀ, ਨਾਲੇ ਉਹਨੂੰ ਇਹ ਵੀ ਸਮਝਾਓਗੇ ਯਾਰ, ਨਵਾਂ ਛੱਗਿਆ ਦਾ ਉਹਦੇ ਸਾਹਮਣੇ ਤੇ। ਓਕੇ ਬੇਟਾ, ਜੋ ਕਹਿਣ ਦੇ ਨੇ ਉਹ ਕਰ, ਇੱਕ ਗੱਲ ਉਹਨੂੰ ਕਹਿ ਦੇਣਾ, ਮੈਂ ਜੋ ਮਰਜ਼ੀ ਕਰਾਂ, ਇਹਨੇ ਕੁਝ ਕੀਤਾ, ਮੈਂ ਆਦੀਆਂ ਪਛੀਆਂ ਪੁੱਛੀਆਂ ਦੇਖ ਦੇਣੀਆਂ, ਠੀਕ ਹੈ ਨਾ। ਇਹ ਕੀ ਕਰਨਾ, ਮੇਰੇ ਮਤਲਬ ਨਹੀਂ ਗੱਲ ਕਰਨੀ ਕੋਈ ਵੀ, ਨਹੀਂ ਤੂੰ ਜੋ ਮਰਜ਼ੀ ਕੀਤਾ, ਮਤਲਬ ਜੋ ਮਰਜ਼ੀ, ਮੈਂ ਜਿੱਦਾਂ ਮਰਜ਼ੀ ਲੇਟ ਆਵਾਂ, ਜਿੱਦਾਂ ਮਰਜ਼ੀ ਕਰਾਂ, ਮੈਂ ਤੇਰੀਆਂ ਤੜੂੰਗਾ। ਅੱਲਾ ਦੇ ਬੰਦੇ ਆ, ਅੱਲਾ ਦੇ ਬੰਦੇ ਆ, ਉਹ ਜਾਹਲ ਨਹੀਂ ਹੈਗਾ, ਜੋ ਉਹਦੇ ਨਾਲ ਇੱਥੇ ਤੂੰ ਕਰਨਾ ਵਾ ਉਹਨੇ ਦੱਸਣਾ, ਮਰ ਕੇ ਉਹਨੇ ਮਰਨਾ ਦੱਸ ਕੇ ਪਾਗਲ ਦੱਸੇ ਯਾਰ, ਇੱਥੇ ਦੀਆਂ ਗੱਲਾਂ ਬਾਹਰ ਨੀ ਦੱਸਣੀਆਂ, ਇਹ ਨਾ ਹੋਵੇ ਤੂੰ ਇੱਥੇ ਲਿਆ ਲਿਆ ਕੇ ਦੱਸੀ ਜਾ। ਅੱਛਾ ਜੀ, ਪਹਿਲੀ ਗੱਲ ਇਹ ਹੋ ਗਈ ਭਾਜੀ, ਸਹੀ ਹੋ ਗਿਆ। ਅੱਛਾ, 5ਵੀਂ 7ਵੀਂ ਆ ਗੱਲ ਜਿਹੜੀ, ਨਹੀਂ ਪਹਿਲੀ ਇਹ ਆ। ਅੱਛਾ ਜੀ, ਕਿ ਇੱਥੇ ਦੀ ਕੋਈ ਤੂੰ ਹਰਕਤ ਦੇਖੇ, ਕੋਈ ਗੱਲਬਾਤ ਦੇਖੇ, ਕੋਈ ਤੂੰ ਦੇਖੇ ਵੀ ਦਾਨਿਸ਼ ਪਿੱਛੇ ਵੜਿਆ ਨੁੱਕਰ ਚ, ਬਾਹਰ ਨੀ ਦੱਸਣਾ, ਠੀਕ ਆ। ਇਹਨੂੰ ਇਹ ਸਮਝਣਾ, ਚੁੱਪ ਘੜ ਵੜ ਦਰ ਚ, ਚੁੱਪ ਘੜ ਵੜ ਵੜ ਬਣਨੇ ਚ, ਵੱਟ ਕਰ ਚੁੱਪ ਦੜ ਜਾ, ਵੱਟ ਕਰ ਚੁੱਪ ਕਰਦਾ ਜਮਾਲੋ, ਠੀਕ ਆ। ਚਲੋ ਜੀ, ਦੂਸਰੀ ਐ ਹੋ ਗਈ ਕਨਫਰਮ, ਹੋ ਗਈ। ਜਿੱਦਣ ਸਾਨੂੰ ਪਤਾ ਲੱਗਾ ਤੂੰ ਇੱਥੇ ਦੀ ਗੱਲ ਬਾਹਰ ਕੀਤੀ ਆ, ਪਤਾ ਸਾਨੂੰ ਲੱਗ ਜਾਣਾ ਛੋਟਾ ਜਿਹਾ ਫੈਸਲਾਬਾਦ ਆ, ਕਿੰਨੀ ਕੁ ਚੱਲੀ ਹੋਣੀ, ਠੀਕ ਹੈ ਜੀ। ਤੇ ਉਦਣ ਤੂੰ ਹਿਸਾਬ ਲਾਏ ਵੀ ਤੇਰੇ ਤੇਰਾ ਉਹ ਆਖਰੀ ਦਿਨ ਨੀਗਾ, ਤੇਰਾ ਉਹ ਜ਼ਿੰਦਗੀ ਦਾ ਆਖਰੀ, ਨਹੀਂ ਨਹੀਂ ਬੇਟੇ ਜ਼ਿੰਦਗੀ ਦਾ ਨਹੀਂ, ਤੇਰਾ ਤਾਂ ਸਟਰਗਲ ਸ਼ੁਰੂ ਹੋ ਗਈ। ਹਾਂ ਠੀਕ ਆ। ਦੂਜੀ ਗੱਲ, ਇਹ ਦੂਜੀ ਗੱਲ, ਪਹਿਲੀ ਉਹ ਸੀ ਨੋਈ ਹਟ ਵੀ ਨੋਈ, ਦੂਜੀ ਗੱਲ ਬੜੀ ਜ਼ਰੂਰੀ ਸੀ, ਦੂਜੀ ਆ ਜਿਹੜੀ ਤੁਸੀਂ ਹੁਣ ਕਹੀ ਹੈ ਨਾ, ਇਹ ਹਾਂ ਦੂਜੀ ਗੱਲ, ਦੂਜੀ ਗੱਲ ਮੇਨ ਗੱਲ, ਮੇਨ ਐ ਦਫ਼ਤਰ ਨਿਗਾ, ਦਫ਼ਤਰ ਨਹੀਂ ਪਾਗਲਖਾਨਾ ਹੈ, ਪਾਗਲਖਾਨਾ ਜੰਗਲ ਦਾ ਥਾਣਾ ਕਹੇ, ਇਹ ਸਟੂਡੀਓ ਨਹੀਂ ਆ, ਥਾਣਾ ਵਾ, ਇਹ ਡਿਸਪੈਂਸਰੀ ਆ, ਇਹ ਤੇਰੇ ਹਿਸਾਬ ਨਾਲ ਹਾਂ, ਜਿੱਥੇ ਇਹਦੀ ਲਾਸ਼ ਬੋ ਮਾਰ ਗਈ, ਇਹ ਇੱਕ ਬੱਕਰੀਆਂ ਦਾ ਵਾੜਾ ਵਾ, ਹਾਂ ਤੇ ਆ ਉਹਨਾਂ ਦਾ ਬੂ ਆ, ਇਹ ਬੱਕਰੀਆਂ ਦਾ ਵਾੜਾ ਨਹੀਂ ਆ, ਬੱਕਰੀਆਂ ਦਾ ਕੱਢਾ ਵਾ, ਜ਼ਿਬਾ ਖਾਨਾ,
ਮਜ਼ਬਾ ਖਾਨਾ ਉਹਨਾਂ ਨੂੰ ਕਹਿੰਦੇ ਨੇ। ਅੱਛਾ ਆ ਭੁਗਤਾ ਵਾ ਪਹਿਲੀ ਗੱਲ ਬਹੁਤ ਅੱਛੇ ਲਓ ਜੀ ਮਠਿਆਈ ਲਿਆ ਮੁੰਡੇ चलो बचा कोई नहीं, कुछ नहीं यार तेरे को ही सीखना उन्हें यार देखो क्यों सानू आप नहीं कुछ आंदा नवा आया उन्हू ते फिर उन्हू आंदा वो तो बर्दाश्त कर यार तुसी खुले दिल नाल उन्हू डांट डपट करो। दूजी गल सुन ला ये 250-300 गल आ हाले दू हाले दूजी ते है मैं तेरे चिट्टे आ जाने हैं ज्वाइन कर दिया कर दिया तेनू नहीं पता तू आया वा साढ़े बीच हो निकल ऐसी तेनू सारिया मसल दे के तेरी छुट्टी करा दी क्योंकि साढ़े 10-12 शो निकल तू अगला शिगिर्द भेजी फिर तू एक भी गल नहीं करनी तू डॉक्टर होना यार ना यार यार मना कर ताई मैं भी मेरे भी मेरे तो पहले पूरे हो लेंगे। अच्छा बाद च सारे मैं सारे मौका दूंगा पहले मेन मेन तो बोले जिंदा बाद चो मेन मेन गल्ला करन दे बना चलो मैनू मेन मेन गल्ला करन दे है क्योंकि ये कोई मजाक नहीं है ये जो इतने हो जाएगा इंदराज फिर मजाक जिदा मर्जी करना हाले नहीं लो हाले कच्चिया चा कच्चिया कच्चिया ठहर जा लो जी नाजरीन दूजी गल भाजी उमैर साहब ये ये दफ्तर नहीं है हाँ ये डाकखाना वा यार की हाँ ये डांस अकैडमी है पुत्र साढ़े गुरु ने ये दफ्तर भी नहीं है ये स्टूडियो भी नहीं है असि बंदे भी नहीं असि चमड़ा वा तो थले यार खुदा तेनू सजा इन ना दफ्तर समझना दफ्तर कोका दफ्तर ही दुनिया गल तो पूरी हो लेंदे ਦਫ਼ਤਰ ਨਹੀਂ ਪਾਗਲ ਹੈ ਪੋਲ ਨਿਸ਼ਾਈਆਂ ਸੀ ਥੱਲੇ ਬਜ਼ਾਰ ਦੀਆਂ ਨੂੰ ਮੈਂ ਛਿੱਤਰ ਮਾਰਨੇ ਦੇ ਵਿੱਚ ਸਾਰੇ ਨਿਸ਼ਾਈ ਤੇ ਟੀਕਾ ਉੱਚ ਛੁੱਟੀ ਤੇ ਆ ਬਾਜੀ ਸੌਰੀ ਪਤਾ ਕੀ ਸਾਨੂੰ ਐਕਸਾਈਟਮੈਂਟ ਦਾ ਬੱਚਾ ਆਇਆ ਸਾਡਾ ਵੀਰ ਹੈਗਾ ਵਾ ਯਾਰ ਮੈਂ ਤਾਂ ਯਾਰ ਉਹਨੂੰ ਪੱਕਾ ਤੇ ਬੁਲਾ ਲੈਂਦੇ ਆਵੇ ਦਫ਼ਤਰ ਨਹੀਂ ਭਈ ਯਾਰ ਵਜਾ ਲੈ ਤਾਂ ਉੱਡ ਲਈ ਇਹਨੂੰ ਇਹ ਨਾ ਕੋਈ ਪ੍ਰੋਡਕਸ਼ਨ ਹਾਊਸ ਨਹੀਂ ਆ ਇਹ ਗੰਦਾ ਨਾਲਾ ਤੁਸੀਂ ਗੰਦੀਆਂ ਮੱਛੀ ਦਰਿਆਈ ਘੋੜਾ ਵਾ ਚੌਕ ਤੋਂ ਬਸ ਯਾਰ ਖੁਦਾ ਦਾ ਨਾ ਫਰੀਦ ਅੱਛਾ ਸੋਰੀ ਮੈਂ ਜਿਹੜੀ ਉਹਨੂੰ ਗੱਲ ਪੁਆਇੰਟ ਦੀ ਸਮਝਾ ਰਿਹਾ ਨਾ ਉਹ ਤੁਸੀਂ ਸੁਣੋਗੇ ਤੇ ਤੁਸੀਂ ਕਹੋਗੇ ਯਾਰ ਵਾਕਈ ਸਾਹਿਬ ਨੇ ਗੱਲ ਕੀਤੀ ਚਲੋ ਚਲੋ ਸਮਝ ਆ ਰਹੀ ਹੈ ਪੁੱਤਰ ਇਹ ਨਾ ਦਫ਼ਤਰ ਨਹੀਂ ਗਾ ਹਾਂਜੀ ਦਫ਼ਤਰ ਨਹੀਂ ਪੇਸ਼ਨ ਆ ਅਸੀਂ ਸਾਰੀਆਂ ਸਵਾਰੀਆਂ ਵਾ ਤੇ ਉਸਤਾਦ ਸਾਡਾ ਟੀਟੀ ਆ ਤਾਂ ਜੀ ਦਫ਼ਤਰ ਹੀ ਹੈਗਾ ਤੁਸੀਂ ਕਿਉਂ ਇੰਜ ਦੀ ਕਰਦੇ ਹੋ ਯਾਰ ਚਲੋ ਚਲੋ ਤੁਸੀਂ ਕਰੋ ਕਚਾਈ ਓਏ ਅੱਗੇ ਤੇ ਮੈਨੂੰ ਕਰਨ ਦੇ ਓਏ ਅੱਗੇ ਚਲੋ ਸਹੀ ਗੱਲ ਉਹਨੂੰ ਪੱਕਿਆਂ ਕੀ ਕਰਨਾ ਮੈਂ ਉਹ ਕੱਚਿਆਂ ਜਾ ਮੈਂ ਨਾ ਹਾਲੇ ਪੱਕਿਆਂ 'ਚ ਨਹੀਂ ਹੋਇਆ ਹਾਲੇ ਕੱਚਿਆਂ ਜਾ ਹਾਲੇ ਆਪਸ਼ਨ ਆ ਉਹ ਜਾ ਵੀ ਸਕਦਾ ਅਸੀਂ ਵੀ ਉਹਨੂੰ ਕੱਢ ਸਕਦੇ ਹਾਂ ਅਸੀਂ ਉਹਨੂੰ ਰੱਖ ਸਕਦੇ ਹਾਂ ਉਹ ਆਪਣੀ ਮਰਜ਼ੀ ਨਾਲ ਵੀ ਨਿਕਲ ਸਕਦਾ ਆ ਸਕਦਾ ਹਾਲੇ ਇੱਥੇ ਕੰਡੀਸ਼ਨ ਆ ਕੱਚਿਆਂ ਜਾ ਹਾਲੇ ਇਹਨੂੰ ਪੱਕਿਆਂ 'ਚ ਕਰਨਾ ਚਲੋ ਚਲੋ ਉੱਥੇ ਜਾਓ ਦਫ਼ਤਰ ਨਹੀਂ ਯਾਨੀ ਪੱਕਾ ਨਹੀਂ ਹਾਂ ਪੱਕਿਆਂ 'ਚ ਕਰਨਾ ਇਹਨੂੰ ਤੇ ਸਾਡੇ 'ਚ ਕਿਹੜਾ ਪੱਕਾ ਲਓ ਜੀ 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 ਸੌਰੀ ਉਸਤਾਦ ਜੀ ਇਹਨੂੰ ਬਿਲਕੁਲ ਨਹੀਂ ਸਮਝਣਾ ਕਿ ਵੀ ਇਹ ਕੋਈ ਆਫਿਸ ਆ ਹਾਂ ਜੀ ਆਫਿਸ ਲਈ ਇਹ ਚੰਗੀ ਰੱਖ ਜਾਵਾ ਫਰੀਦ ਦੀ 7ਵੀਂ ਸਵਾਰੀ ਆ ਠੀਕ ਹੈ ਉਸਤਾਦ ਜੀ ਯਾਰ ਇਹ ਦਫ਼ਤਰ ਨਹੀਂ ਆ ਇਹ ਨਹਿਰ ਆ ਅਸੀਂ ਦਵਾਣੇ ਆ ਸਹੀ ਗੱਲ ਆ ਉਹ ਬਿਲਕੁਲ ਡੁੱਬ ਗਿਆ ਵਾ ਇਹ ਉਹ ਇਹ ਉਹ ਦਵਾਣੇ ਆ ਜਿਹੜੇ ਬਾਬਿਆਂ ਨੇ ਇੱਥੇ ਨਹੀਂ ਲਏ ਹੁੰਦੇ ਹਾਂ ਜੀ ਅਸੀਂ ਨਹਿਰ ਆ ਤੇ ਆ ਵਿੱਚ ਲਾਸ਼ ਤਰਨ ਚਲ
ਵਾਲਾ ਮਾਰਦਾ ਉਸਤਾਦੀ ਸੋਰੀ ਬਗੈਰ ਜਿਆ ਕਹਿੰਦੇ ਲਾਜ ਤੇ ਰਣੀ ਇਹ ਬੁਲਬੁਲੇ ਨਿਕਲਦੇ ਵੀ ਉਸਤਾਦੀ ਵੱਜਦੀ ਸਾਡੀ ਅੱਛਾ ਜੀ ਹਾਂਜੀ ਇਹ ਦਫ਼ਤਰ ਨਹੀਂ ਪ੍ਰੋਟੈਕਸ਼ਨ ਹਾਊਸ ਨਹੀਂ ਹੈ ਕੁਛ ਵੀ ਨਹੀਂ ਕਰ ਰਹੀ ਹਾਂ ਇਸ ਸਨੇਰੇ ਦੀ ਦੁਕਾਨ ਆ ਅਸੀਂ ਹੀਰੇ ਆ ਤੇ ਇਹਨਾਂ ਨੇ ਚੱਟਣਾ ਹੀਰੇ ਆ ਤੇ ਉਹ ਇਹ ਤੇਰਾ ਘਰ शुक्र कर अगे आ लगा सी अच्छा जी घर वा यह एक घर इथे नहीं भी इन्ने बजे आना दफ्तर आते इन्ने बजे मैं घर चल जाना जिदा तेरा अपना घर है ना ਉਦਾਂ ਹੀ ਇਹ ਘਰ ਲਓ ਜੀ ਉਹੀ ਗੱਲ ਨਿਕਲੀ ਨਾ ਉਹੀ ਬੇਟੇ ਅੱਠ ਅੱਠ ਦਿਨ ਤੂੰ ਘਰ ਨਹੀਂ ਜਾਣਾ ਇਹਨੂੰ ਘਰ ਸਮਝ ਜਦੋਂ ਇਹ ਘਰ ਆ ਤੇ ਫੇਰ ਕਾਹ ਤੋਂ ਜਾਣਾ ਲਓ ਜੀ ਜ਼ੁਲਮ ਲਓ ਜੀ ਘਰ ਫੋਨ ਕਰ ਦੇਣਾ ਭਾਜੀ ਪਲੈਨਿੰਗ ਨਾਲ ਜ਼ੁਲਮ ਸਵੇਰ ਜਦੋਂ ਤਿੰਨ ਜਣੇ ਦਫ਼ਤਰ ਆਉਂਦੇ ਨਾ ਟਾਸ ਕਰਦੇ ਕਿ ਅੱਜ ਮੁਲਾਜ਼ਮਾਂ ਨਾਲ ਕਿੱਦਾਂ ਦਾ ਸਲੂਕ ਚੰਦ ਆ ਜਾਵੇ ਤੇ ਜ਼ੁਲਮ ਮਸਜਿਦ ਆ ਦੇ ਤੇ ਉਸ ਤੋਂ ਵੀ ਜ਼ਿਆਦਾ ਜ਼ੁਲਮ ਤੇ ਮੋਸਟਲੀ ਮਸਜਿਦ ਹੁੰਦੀ ਆ ਕਾਫੀ ਮੁਨਰਵਜ ਵੀ ਕੰਮ ਕੀਤਾ ਤਾਂ ਜੀ ਮੇਰਾ ਵੀ ਜੋੜਾ ਸੀ ਇਨਸ਼ਾਅੱਲਾ ਤਾਲਾ ਅਸੀਂ ਤਾਵਨ ਕਰਾਂਗੇ ਜੇ ਤੂੰ ਕਿਹਾ ਨਾ ਤੇ ਕਿਸੇ ਨੂੰ ਯੂਜ਼ ਕੀਤਾ ਇਸ ਘਰ ਦੱਸ ਦੇਣਾ ਵੀ ਮੈਨੂੰ ਅੱਠ ਅੱਠ ਦਿਨ ਦਾਲ ਲੱਭਣੀ ਆ ਸਾਨੂੰ ਮਿਲਿਆ ਐਡੀਟਰਾਂ ਨੂੰ ਮਿਲਿਆ ਨਾ ਉਹਨਾਂ ਤੇ ਬਹਿ ਬਹਿ ਕੇ ਪੱਟ ਇੱਕ ਇੱਕ ਇੰਚ ਦੇ ਹੋ ਗਈ ਇੰਨਾ ਬੈਠੇ ਹੀ ਤੋਬਾ ਸਾਡੇ ਤੇ ਘੱਟ ਜ਼ੁਲਮ ਹੋਇਆ ਵਾ ਪਤਾ ਮੇਰੇ ਇੱਥੇ ਚਾਰ ਟਾਂਕੇ ਲੱਗੇ ਲਾਸ਼ਾਂ ਉਹਦੇ ਲਾਸ਼ਾਂ ਵਿਖਾਈ ਤੈਨੂੰ ਲੱਗ ਪਤਾ ਜਾਏ ਵਜ਼ੀਰੇ ਆਜ਼ਮ ਵਾਲਾ ਸਲੂਕ ਕਰਦੇ ਹੀ ਇੱਥੇ ਤੋਬਾ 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 ਜ਼ਕਾਤਾਂ ਖਾਂਦੇ ਹੀ ਯਾਰ ਮੇਰੀ ਗੱਲ ਸੁਣ ਤੂੰ ਤਿਆਰ ਆ ਨਾ ਯਾਰ ਬਸ ਕੋਈ ਰੌਲਾ ਹੀ ਨਹੀਂ ਤੇਰੇ ਲਈ ਇੱਕ ਗੱਲ ਹੋਰ ਮੇਰੇ ਉਸਤਾਦ ਜੀ ਇਹ ਮਾਈ ਬਾਪ ਸਹੀ ਮੇਰੇ ਅਦਾਰੇ ਦੀ ਬਾਹਰ ਗੱਲ ਨਿਕਲੀ ਜੇ ਤੂੰ ਕਿਸੇ ਨੂੰ ਕਿਹਾ ਕਿ ਅਚਾਰ ਵਿੱਚ ਤੇਲ ਦੋ ਨੰਬਰ ਪੈਂਦਾ ਵਾ ਮੈਂ ਉਸਤਾਦ ਜੀ ਉਸਤਾਦ ਜੀ ਮੈਂ ਕਿਹਾ ਕਿਸੇ ਨੂੰ ਕਿਹਾ ਯਾਰ ਇਹ ਗੱਲ ਹੋ ਤੇ ਗਈ ਇਹ ਉਹਨੂੰ ਪਤਾ ਹੀ ਨਹੀਂ ਉਹਨੂੰ ਅਕਲਵਾ ਨਹੀਂ ਕਾਹਤੋਂ ਦੱਸਣੇ ਆ ਕੱਲ ਨੂੰ ਪਤਾ ਲੱਗ ਕੇ ਦੋ ਨੰਬਰ ਦੱਸਿਆ ਜਦੋਂ ਫੇਰ ਮੈਂ ਨਹੀਂ ਕਹਿੰਦਾ ਦੋ ਨੰਬਰ ਪੈਂਦਾ ਨਹੀਂ ਕਹਿੰਦਾ ਨਹੀਂ ਤੇਰਾ ਮੈਂ ਇੱਕ ਹੋਰ ਇੱਥੇ ਸ਼ੈਂਪੂ ਲਾ ਕੇ ਤੇ ਵਾਲ ਝੜਨ ਤੇ ਬਾਹਰ ਜਾ ਕੇ ਲੋਕਾਂ ਨੂੰ ਕਿਹਾ ਨਾ ਵੀ ਮੇਰੇ ਵਾਲ ਝੜਦੇ ਸ਼ਾਇਦ ਲੋ ਜੇ ਕਿਤੇ ਗੱਲ ਕੀਤੀ ਨਾ ਵੀ ਸਾਰੀ ਚੀਨੀ ਥੱਲੇ ਬਹਿ ਜਾਂਦੀ ਹੈ ਵੇਖੀ ਮੈਂ ਤੇਰੀਆਂ ਦਾਣਾ ਭੰਨਦਾ ਇੱਥੇ ਜੋ ਗੱਲ ਇੱਥੇ ਹੀ ਰੱਖਣੀ ਹੈ ਅੰਦਰ ਦੀ ਗੱਲ ਨਹੀਂ ਸਾਜ ਜੀ ਸਮਝਾ ਦਿੱਤਾ ਮੁੰਡੇ ਨੂੰ ਜ਼ਿਆਦਾ ਸਮਝਾਇਆ ਰੋਲ ਨਾ ਮਿਹਰਬਾਨੀ ਯਾਰ ਤੂੰ ਸਮਝਾ ਦਿੱਤਾ ਦੂਜੀ ਗੱਲ ਇਹ ਹੈ ਕਿ ਵੀ ਇਹ ਘਰ ਆ ਅਸੀਂ ਸਾਰੇ ਇੱਥੇ ਜਦੋਂ ਦਿਲ ਕਰੇ ਸਫਾਈ ਵੀ ਕਰਦੇ ਹਾਂ ਬਰਤਨ ਵੀ ਕੋਈ ਧੋ ਲੈਂਦਾ ਵਾ ਵਾਸ਼ਰੂਮ ਵੀ ਕੋਈ ਧੋ ਲੈਂਦਾ ਵਾ ਕੋਈ ਆਪੇ ਜਿੱਥੇ ਬਹਿਣਾ ਉੱਠਣਾ ਇੱਥੇ ਕੰਮ ਵਾਲਾ ਕੋਈ ਨਹੀਂ ਇੱਥੇ ਸਾਰੇ ਹੀ ਆਰਟਿਸਟ ਆ ਤੇ ਸਾਰੇ ਹੀ ਕੰਮ ਵਾਲੇ ਆ ਸਮਝ ਆ ਰਹੀ ਹੈ ਇਹ ਨਹੀਂ ਹੁੰਦਾ ਕਿ ਤੂੰ ਆਇਆ ਤੇ ਤੂੰ ਇਕੱਲਾ ਹੀ ਕੰਮ ਕਰ ਰਿਹਾ ਬਾਕੀ ਸਾਰੇ ਆਰਟਿਸਟ ਨਹੀਂ ਤੂੰ ਵੇਖੇਗਾ ਕਿ ਮੈਂ ਬਜ਼ਾਤੇ ਖੁਦ ਡੰਡੇ ਮਾਰ ਮਾਰ ਕੇ ਇਹਨਾਂ ਕੋਲ ਕੰਮ ਕਰਾ ਰਿਹਾ ਤੂੰ ਵੇਖੇਗਾ ਮੈਂ ਵੀ ਇਹਨਾਂ ਦੇ ਨਾਲ ਹੁੰਦਾ ਵਾਂ ਮੈਂ ਇਹਨਾਂ ਦਾ ਸੀਨਾ ਨਾਲ ਸੀਨਾ ਦੋਵਾਂ ਦਾ ਜੋੜ ਕੇ ਪਿੱਛੋਂ ਇਹਨਾਂ ਕੋਲ ਕੰਮ ਕਰਾਉਣਾ ਮੈਂ ਕਰਦਾ ਨਾਲ ਨਾਲੇ ਇੱਕ ਗੱਲ ਜੀ ਯਾਰ ਹੈ ਕੀ ਬਾਤ ਜੀ ਕਰ ਰਹੇ ਨਹੀਂ ਉਹਦਾ ਨਾਂ ਕੀ ਕਾਲਰ ਖਿੱਚਾ ਮੇਰਾ ਮੇਰੇ ਹੱਥਾਂ ਚ ਆਇਆ ਮੇਰਾ ਵੀਰ ਹੈ ਨਿੱਕਾ ਇੱਕ ਗੱਲ ਨਾਲੇ ਹੋਰ ਮੇਰਾ ਦੇਹ ਚ ਰੱਖੀ ਉਸਤਾਦ ਗਾਣਾ ਗਾਵੇ ਤੇ ਵਾਹ ਵਾਹ ਕਰਨੀ ਔਰ ਦੂਸਰੀ ਗੱਲ ਵੀਰੇ ਇੱਥੇ ਪਤਾ ਕਿ ਸਾਨੂੰ ਉਹਨਾਂ ਦੀ ਐਨਜਾਇਟੀ ਦਾ ਮਸਲਾ ਹੈ ਡਿਪਰੈਸ਼ਨ ਇਹ ਤੈਨੂੰ ਪਹਿਲੋਂ ਦੱਸਦੀ ਹੈ ਵੀ ਕਿਸੇ ਵੀ ਗੱਲ ਤੋਂ ਪੈ ਸਕਦੀਆਂ
ਐਵੇਂ ਹੀ ਤੂੰ ਮਤਲਬ ਲੰਘਣ ਡਿਆ ਵਾ ਤੂੰ ਇਹਨਾਂ ਨੇ ਕਿਹਾ ਵੀ ਆ ਕੱਪੜੇ ਕਿੱਦਾਂ ਦੇ ਪਾਏ ਆ ਤੂੰ ਕਹਿਣਾ ਸਰ ਮੈਂ ਸਹੀ ਪਾਏ ਆ ਜੁੱਤੀ ਕਿੱਦਾਂ ਦੀ ਪਾਈ ਆ ਤੂੰ ਕਹਿਣਾ ਸਰ ਮੈਂ ਸਹੀ ਪਾਈ ਆ ਆਵਾਜ਼ ਤੇਰੇ ਸਰ ਮੇਰੇ ਸਹੀ ਨੇ ਨਹੀਂ ਨਹੀਂ ਗੱਲ ਇੰਨੀ ਹੋਣੀ ਵਿਹਨਾ ਕਿਵੇਂ ਇਹਨਾਂ ਨੂੰ ਮਾਰਦੇ ਐਵੇਂ ਚਪੇੜ ਮਾਰ ਕੇ ਕਹਿ ਦੇਣਾ ਅੱਜ ਪਾਣੀ ਨਹੀਂ ਪੀਣ ਦਿਆ ਤੂੰ ਆਹੋ ਲੈ ਤੂੰ ਨਹੀਂ ਪੀਣ ਦਿਆ ਤੇ ਨਾ ਵੀ ਮੈਂ ਨਹੀਂ ਨਹੀਂ ਇਹ ਭਾਵੇਂ ਤੁਹਾਨੂੰ ਨਹੀਂ ਪਤਾ ਲੱਗਦਾ ਕਿਸੇ ਟਾਈਮ ਐਵੇਂ ਤੂੰ ਮੋਟਰਸਾਈਕਲ ਜਿਹੜੀ ਗੱਡੀ ਦੇ ਕੇ ਖਿਲਾਰਤੀ ਉਹਦੇ ਬਾਰੇ ਚ ਵੀ ਪੁੱਛੀ ਜਾਣਾ ਵੀ ਆ ਗੱਡੀ ਕਿਤੇ ਖਲੋਤੀ ਹੈ ਉਹ ਇੱਥੇ ਰੌਲੇ ਪੈ ਜਾਂਦੇ ਆ ਬਾਅਦ ਅਬਦੁੱਲਾ ਤੇ ਰੌਲਾ ਪੈ ਗਿਆ ਨਾ ਕਿਸੇ ਟਾਈਮ ਵੀ ਪੈ ਜਾਣੀ ਬੇਟ ਨਾ ਸਰ ਤੈਨੂੰ ਆ ਵੀ ਗਿਆ ਮਾਸਕ ਲਾ ਕੇ ਆਣਾ ਹਾਂ ਸਹੀ ਗੱਲ ਸਹੀ ਅੱਛਾ ਤੂੰ ਨਾ ਇਧਰੋਂ ਸੁਣੀ ਜਾ ਇਧਰੋਂ ਹੀ ਗੱਡੀ ਜਾ ਸਕਰੀਨ ਤੇ ਵੀ ਆਇਆ ਕਰਨਾ ਲੇਕਿਨ ਕੰਮ ਕਰਨ ਚ ਕੋਈ ਇਹਨੂੰ ਆਪਣਾ ਘਰ ਸਮਝਣਾ ਦੋ ਗੱਲਾਂ ਪੂਰੀਆਂ ਹੋ ਗਈਆਂ ਤੀਜੀ ਗੱਲ ਸਹੀ ਸ਼ੁਗਲੀ ਹੋਣੀ ਠੀਕ ਆ ਓਕੇ ਹੋ ਗਿਆ ਤੀਜੀ ਗੱਲ ਇਹ ਆ ਇਹ ਦਫ਼ਤਰ ਨਹੀਂ ਇਹ ਦੂਜੀ ਸੀ ਤੀਜੀ ਗੱਲ ਇਹ ਹੈ ਪੁੱਤਰ ਇੱਥੇ ਤੈਨੂੰ ਕਿਸੇ ਨੇ ਨਹੀਂ ਕਹਿਣਾ ਰੋਟੀ ਖਾ ਲਓ ਚਾਹ ਪੀ ਲਓ ਤਨਖਾਹ ਲੈ ਲਓ ਤੈਨੂੰ ਜਿਹੜੀ ਤਕਲੀਫ਼ ਆ ਤੂੰ ਫੌਰਨ ਦੱਸਣਾ ਕਿ ਭਾਅ ਜੀ ਮੈਨੂੰ ਭੁੱਖ ਲੱਗੀ ਭਾਅ ਜੀ ਮੈਨੂੰ ਪਿਆਸ ਲੱਗੀ ਭਾਅ ਜੀ ਮੈਂ ਚਾਹ ਪੀਣੀ ਹੈ ਭਾਅ ਜੀ ਕਦੋਂ ਬਣਾਉਣੀ ਚਾਹ ਇਕੱਠੇ ਬਣਾ ਲੈਂਦੇ ਹਾਂ ਆਪ ਚਾਹ ਬਣਾ ਲੈਣੀ ਆ ਆਪ ਰੋਟੀ ਲੈ ਆਉਣੀ ਆ ਇੱਥੇ ਇਹ ਨਹੀਂ ਕਰਨਾ ਕਿ ਮੈਨੂੰ ਪੁੱਛਣ ਕੋਈ ਨਹੀਂ ਦਿਆ ਉਹ ਕਿਉਂ ਗਿਆ ਤੇ ਦੂਸਰਾ ਭੁੱਖੇ ਢਿੱਡ ਵੀ ਹੋਵੇ ਰੱਜਿਆ ਹੋਵੇ ਜਿਹੜੇ ਸ਼ਰਾਬ ਦੀਆਂ ਬੋਤਲਾਂ ਦੇ ਡੱਬੇ ਹੁੰਦੇ ਨੇ ਉਹ ਸਾਰਿਆਂ ਨੇ ਲਾਉਣੇ ਨਾਲ ਕੰਮ ਤੋਂ ਨੀ ਭੱਜਣਾ ਠੀਕ ਹੈ ਹੋ ਗਿਆ ਤੁਹਾਡਾ ਐਡੀ ਤੁਸੀਂ ਮੁੱਕ ਰਿਹਾ ਕਰੋ ਤੇਰੀ ਮਿਹਰਬਾਨੀ ਹੈ ਤੇ ਬਾਹਰ ਕਿਸੇ ਨੂੰ ਨਹੀਂ ਦੱਸਣਾ ਆਹ ਬੰਦੇ ਸਾਰੇ ਤੁਸੀਂ ਵੀ ਮੋਟਰ ਰੱਖਣਾ ਜੀ ਵੀਰ ਭੈਣ ਭਰਾ ਸਾਰੇ ਬੈਠੇ ਤੁਸੀਂ ਪੁੱਤਰ ਨਹੀਂ ਹਟਣਾ ਤੁਸੀਂ ਨਹੀਂ ਉਸਤਾਦ ਜੀ ਲਓ ਪੁੱਤਰ ਹੁਣ ਤੂੰ ਪਤਾ ਕੀ ਕਰਨਾ ਕੋਈ ਵੀ ਪਠਾਨ ਆ ਕੇ ਬੂਹਾ ਖੜਕਾਵੇ ਤੂੰ ਕਹਿਣਾ ਫਰੀਦ ਨਹੀਂ ਉਸਤਾਦ ਜੀ ਮੇਰੀ ਗੱਲ ਸੁਣ ਲਓ ਮੈਂ ਤੁਹਾਨੂੰ ਮੁਕਨ ਕਾਰੋਬਾਰ ਚਲਾਤਾ ਨਾ ਮਾਰੋ ਮੇਰੀ ਗੱਲ ਸੁਣ ਨਹੀਂ ਉਸਤਾਦ ਜੀ ਜੋ ਤੇਰਾ ਦਿਲ ਕਰਦਾ ਕਰੀ ਉਹ ਗੱਲ ਅਗਲੀ ਜ਼ਰੂਰ ਤੀਸਰੀ ਗੱਲ ਇਹ ਵਾ ਕਿ ਆਪਣਾ ਅੱਲੇ ਕਿਸੇ ਕੁਝ ਨਹੀਂ ਕੀਆ ਮੈਂ ਉਸਤਾਦ ਜੀ ਉੱਥੇ ਜਿਹੜੇ ਘੁੰਗਰੂ ਤੇ ਲੇਡੀਜ਼ ਵਾਲਾ ਜਿੰਨਾ ਸਮਾਨ ਪਿਆ ਉਹ ਫਰੀਦ ਦਾ ਵਾ ਉਹਨੂੰ ਨਹੀਂ ਛੇੜਨਾ ਠੀਕ ਹੈ ਸਹੀ ਗੱਲ ਹਾਂਜੀ ਤੇ ਗੋਹ ਵਾਲੀਆਂ ਪਾਥੀਆਂ ਜਿਹੜੀਆਂ ਛੱਤ ਰੱਖਣੀਆਂ ਅੱਛਾ ਉਹ ਇਹਨਾਂ ਦੀਆਂ ਹਾਂਜੀ ਉਹ ਇਹਨਾਂ ਦੀਆਂ ਅੱਲੇ ਇੱਕ ਹੋਰ ਗੱਲ ਮੈਂ ਤੈਨੂੰ ਕਰਨੀ ਸੀ ਨਿੱਕਾ ਵੀਰ ਹੈ ਮੇਰਾ ਮੇਰੇ ਨਾਲ ਬਹੁਤ ਅਰਸਾ ਰਿਹਾ ਮਾਸ਼ਾਅੱਲਾ ਕਿਰਪਾ ਲੱਗੇ ਕਰਦੇ ਨਿੱਕੇ ਬਾਹਰ ਪੁੱਟਦਾ ਇਹਦੇ ਵਿੱਚ ਕਿਰਪਾ ਲੱਗੇ ਕਰਦੇ ਉਹਨੇ ਕੋਈ ਗੱਲ ਨਹੀਂ ਉਰੇ ਆ ਜਾ ਕੈਮਰੇ ਚੋਂ ਨਹੀਂ ਬਾਹਰ ਨਿਕਲਣਾ ਆਓ ਸੁਬਾ ਜਦੋਂ ਤਿੰਨੇ ਜਣੇ ਦਫ਼ਤਰ ਆਉਂਦੇ ਨੇ ਨਾ ਪਲੈਨਿੰਗ ਕਰਕੇ ਆਉਂਦੇ ਆ 7 ਵਜੇ ਤੱਕ ਆਪਾਂ ਭੁੱਖੇ ਰਹੀਏ ਤੇ ਮੁੰਡਿਆਂ ਦੀ ਰੋਟੀ ਮਿਸ ਹੋ ਸਕਦੀ ਆਪ ਹੀ ਕੱਟਣੀ ਪੈਣੀ ਥੋੜੀ ਗੁਜਰਾਤ ਤੇਰੇ ਚੱਪਣੀ ਤੇ ਏਡੀ ਭੈੜੀ ਪੈਂਦੀ ਹੈ ਨਾ ਸਮਝ ਆਈ ਨਾ ਸਹੀ ਗੱਲ ਮਾਈ ਬਾਪ ਤੁਸੀਂ ਸ਼ੁਗਲ ਮੇਲਾ ਕਰ ਰਹੇ ਹੋ ਤੁਹਾਡਾ ਖਾ ਪੀ ਰਹੇ ਮੈਂ ਕਿੰਨਾ ਇਸ ਕਿਸਮ ਦੀ ਮਾਰਾਂਗਾ ਕਿ ਓਏ ਗੋਏ ਤੁਸੀਂ ਸਾਨੂੰ ਮਾਰਨ ਲੱਗ ਸੋਟੀ ਲਾਦਾ ਰੱਖੋ ਨਾ ਤੁਹਾਡੀ ਮਿਹਰਬਾਨੀ ਚਿੱਟੇ ਪੈਂਦੇ ਅੱਛਾ ਜੀ ਤੁਸੀਂ ਅਗਲੀ ਗੱਲ ਕਰ ਰਹੇ ਤੁਸੀਂ ਮੇਰਾ ਖਿਆਲ 47 ਦੇ ਵਿੱਚ ਉਧਰੋਂ ਗੁੱਜਰ ਕੇ ਇੱਥੇ ਆਏ ਗੁੱਜਰ ਕੇ ਨਹੀਂ ਉੱਜੜ ਕੇ ਆਏ ਇਹ ਗੁੱਜਰ ਬਾਦਸ਼ਾਹ ਨੇ ਸੁਣ ਲਾ ਗੱਲ ਹੁਣ ਮੇਰੀ ਠੀਕ ਹੈ ਜੀ ਇਹ ਚੀਮਾ ਕੌਣ ਇਹ ਚੀਮਾ ਹਾਂ ਕਿੱਧਰੋਂ ਇਹ ਇੱਧਰੋਂ ਦੇਖੋ ਚੀਮਾ ਵਾ ਇੱਧਰੋਂ ਅੰਸਾਰੀ ਹੈ ਕਿਹੜਾ ਚੀਮਾ ਕਰਾਉਂਦਾ ਬਿਲ ਮੈਨੂੰ ਚੀਮੇ ਦੇ ਕੀ ਹੈ ਨਹੀਂ ਮੈਂ ਨੀ ਇਹ ਗੱਲ ਮੰਨਣੀ ਸਾਜੀ ਲੱਗਦਾ ਹੀ ਨੀ ਇੱਕ ਮਿੰਟ ਉਸਤਾਦ ਕਵੇ ਕਿ ਕੁੱਤਾ ਵਾ ਤੂੰ ਕਹ ਠੀਕ ਆ ਇਹ ਗੱਲ ਉਹਨੂੰ ਜੀਮੇ ਤੇ ਰਹਿਣ ਦੇ ਸਮਝ ਆ ਗਈ ਹਾਂਜੀ ਠੀਕ ਹੈ ਟਰਾਈ ਕਰਦੇ ਆ ਆ ਕੁੱਤਾ ਵਾ ਠੀਕ ਹਾਂ ਸਮਝ ਗਿਆ ਤੇਰੀ ਗੱਲ ਚੀਮਾ ਵਾ ਉਹਦਾ ਸਪੈਲਿੰਗ ਸੁਣ ਲੈ ਚੇ ਪੇਸ਼ ਮੀਮ ਚੁਮ ਮੀਮ ਛੋਟੀਏ ਮੀ ਚੀਮਾ ਵਾ ਵਾ ਇਹ ਮੈਂ ਤੈਨੂੰ ਕਹਿੰਦਾ ਵਾ ਇਹਦੇ
ਕੋਈ ਵੀ ਤੈਨੂੰ ਇੱਥੇ ਪ੍ਰੋਬਲਮ ਹੋਵੇ ਨਾ ਤੂੰ ਸਾਈਡ ਤੇ ਲਿਜਾ ਕੇ ਨਾ ਉਹ ਗੱਲ ਜਿਹੜੀ ਨਾ ਇਹਦੇ ਬਸ ਥਨ ਸਨ ਚ ਕਹਿ ਦੇਣੀ चीमा पुलिसी कराई दस अच्छा तू ये कुछ मान रहा चीना चीमा चीना लगन दिया देखो ओ यार अभी हमने शेव करवाई है ये बाहर के शो के लिए शेव करवाई है इसको अच्छा जी अच्छा। ने ओदा सुनया ना माइयो दा गुजर नहीं नहीं माइयो माइयो सईद ओ नहीं नहीं ओ माइयो बादशाह नहीं सी हां जी हां जी मुगलां दा मुगलां दा हां जिथे ओदा तीसरा ब्याह होया ना जेड़ा उन्होंने उन्हें भजा के कीता सी ओदे ब्रदर इन लॉ सी हां जी भजा के मतलब बेटे ओ दौड़ लगदी हुंदी सी मैराथन रेस ने सी जेड़ी इन्हां दी मैराथन यार तीसरा उन्होंने बारो बार कीता सी चुप चपीते ही ओदी लड़ी चो मैं मुगला ते को गल ना करी ए ओदी लड़ी चो हां जान दो उस्ताद जी मुगला बस मान ले बस मान गया मान ले ए ता गुजर मान गया मान लिया मैं शेख हां मान गया ठीक है ए चीमा वा नहीं उस्ताद जी नहीं नहीं हो सकदा चौथी गल है पहली गल ए गल बाहर नहीं जानी जैनवन गल कर रहा मैं इन बाद कही मैं समझा मजाक सी इथे दी गल कोई बाहर नहीं जानी चाहिए किसी किस्म की कोई बंदा पुछे उन्होंने भाजी मेरे को उन्होंने ना हलफ लिया वा वादा किया मैं नहीं दस सकता उत्थे की हुंदा जो भी हुंदा मैं उत्थे छड्ड के आना दूजी गल ये आ कि ये दफ्तर नहीं कार आ तीजी गल कहड़ी सी तीजी गल ये आ कि इत्थे सफाई सफुई हाँ तीजी गल ये आ कि खाना पीना जो दिल करे बिला झिझक कह देना नहीं नहीं खाओ ना जाके नहीं आहो कह देना किसी नूं भी कह देना ठीक है ते इत्थे बाहर इत्थे बाहर शीशा लगा वड्डा ਉਹਦੇ ਅੱਗੇ ਖਲੋ ਕੇ ਉਹਦੇ ਵੇਖ ਕੇ ਕਹਿ ਦੇਣਾ ਕਿ ਮੈਨੂੰ ਭੁੱਖ ਲੱਗੀ ਹੈ ਫਿਰ ਥੋੜੀ ਦੇਰ ਬਾਅਦ ਕਹਿਣਾ ਖਾਣੇ ਥੋੜੀ ਦੇਰ ਬਾਅਦ ਤੇ ਵਾਪਸ ਆ ਜਾਣਾ ਨਾਲੇ ਜਿਹੜਾ ਇੱਕ ਹੋਰ ਗੱਲ ਇੱਕ ਵੇ ਨਾ ਮੈਂ ਆਨਾ ਵਾ ਯਾਰ ਮੈਂ ਚੌਥੀ ਤੇ ਧਿਆਨ ਨਾ ਮੈਂ ਦੁਬਾਰਾ ਤਿੰਨ ਰਿਪੀਟ ਕੀਤੀਆਂ ਠੀਕ ਹੋ ਗਿਆ ਓਕੇ ਸਾਹ ਜੀ ਤੇ ਤਰਹਾ ਤੇਰੀ ਆ ₹25,000-20,000 ਰੁਪਏ ਲਾ ਦੇ ਲੋ ਲੱਖ ਕਮਾਉਣ ਡੇ ਜੇ ਉਸ ਮੁੰਡੇ ਨੂੰ ਤੁਸੀਂ 15-20 ਤੇ ਦਿਓ ਵਿਚਾਰੇ ਨੂੰ ਨਹੀਂ ਤੇ ਮੈਂ ਭਾਵੇਂ 50 ਲੱਖ ਕਮਾਵਾਂ ਤੇ ਮੈਂ ਪਾਰਟਨਰ ਬੁਲਾਣਾ ਉਹਨੂੰ ਮਰਨਾ ਭੁੱਲਿਆ ਵੇਹੀ 50 ਲੱਖ ਕਮਾਵਾਂ ਉਹਨੂੰ 10 ਲੱਖ ਦਿਓ ਇਹਦੀ ਸਾਡੀ ਵੀ 12-12 ਲੱਖ ਕਰੋ ਜਿੰਨੇ ਤੁਸੀਂ ਕਮਾਉਣ ਡੇ ਉਸ ਹਿਸਾਬ ਨਾਲ ਤੇ ਦਿਓ ਆਪ ਤੁਸੀਂ 30-30 ਲੱਖ 25-25 ਲੱਖ ਘਰਾਂ ਚ ਲੈ ਕੇ ਜਾਂਦੇ ਹੋ ਏਦਾਂ ਹੀ ਆ ਤੁਹਾਡਾ ਤੇ ਕੰਮ ਬਣਦਾ ਸਿਰਫ ਮੈਡੀਸਨ ਤੇ ਰੱਖ ਕੇ ਬਾਕੀ ਸਾਰੇ ਵੰਡ ਦੋ ਚੌਥੀ ਗੱਲ ਇਹ ਹੈ ਕਿ ਇਹ ਸਾਰੇ ਜਿੰਨੇ ਨੇ ਇਹ ਹੋ ਗਿਆ ਇਹ ਹੋ ਗਿਆ ਇਹ ਹੋ ਗਿਆ ਮੈਂ ਹੋ ਗਿਆ ਐਡੀਟਰਸ ਹੋ ਗਏ ਕੈਪ ਇਹ ਤੇਰੇ ਸੀਨੀਅਰ ਨੇ ਕਿਉਂਕਿ ਤੂੰ ਨਵਾਂ ਆ ਹਾਂਜੀ ਸੀਨੀਅਰਸ ਨੇ ਸਾਰੇ ਠੀਕ ਹੋ ਗਿਆ ਇਹਨਾਂ ਦੀ ਕੋਈ ਚੋਖੀ ਨਹੀਂ ਕਰਨੀ ਐਕਸਟਰਾ ਨਹੀਂ ਬੋਲਣਾ ਇਹਨਾਂ ਦਾ ਇਹ ਤੈਨੂੰ ਕਹਿਣ ਫੈਸਲ ਤੇਰਾ ਸੀਨੀਅਰ ਇਹ ਤਾਂ ਤੂੰ ਇਸ ਤੋਂ ਪਹਿਲੇ ਵੀ ਮੰਨਦਾ ਫਰੀਦ ਸਾਹਿਬ ਤੁਹਾਡੇ ਸੀਨੀਅਰ ਨੇ ਦਾਨਿਸ਼ ਭਾਈ ਮਾਸ਼ਾਅੱਲਾ ਸਾਰੇ ਠੀਕ ਆ ਨਾ ਇਸ ਤਰ੍ਹਾਂ ਤੇ ਕੈਮਰਾਮੈਨ ਜਿਹੜੇ ਨੇ ਸਾਡੇ ਇਹਨਾਂ ਦੀ ਵੀ ਰਿਸਪੈਕਟ ਕਰਨੀ ਕਿਉਂਕਿ ਤੇਰਾ ਜਿਹੜਾ ਕੰਮ ਆ ਉਹਨਾਂ ਨੇ ਐਡਿਟ ਕਰਨਾ ਇਹ ਐਸੇ ਨੈਸ਼ ਕੈਮਰਾਮੈਨ ਨੇ ਤੂੰ ਮਾੜੀ ਗੱਲ ਕੀਤੀ ਸਾਰੀਆਂ ਗੱਲਾਂ ਕੱਟ ਦੇਣੀਆਂ ਤੇਰੀਆਂ ਨੇ ਉਹ ਆਪਣੇ ਵੱਲੋਂ 4 ਦੋਸਤ ਇਕੱਠੇ ਕਰਕੇ ਮਹੱਲੇ ਨੁੱਕਰ ਤੇ ਪਾਏ ਉਹਨੇ ਮੇਰਾ ਸ਼ੋ ਲੱਗਣ ਲੱਗਾ ਤੇ ਤੇਰੀ ਇੱਕ ਵੀ ਗੱਲ ਨਹੀਂ ਆਉਣੀ ਉੱਥੇ ਤੋਂ ਬਿਸਤ ਹੋ ਜਾਏਗਾ ਇਸ ਤੋਂ ਐਡੀਟਰਾਂ ਨਾਲ ਬਣਾ ਕੇ ਰੱਖਣਾ ਤੈਨੂੰ ਇੰਨਾ ਵੀ ਪੇਟ ਕਰ ਸਕਦਾ ਤੂੰ ਇੰਨਾ ਆ ਰਿਹਾ ਸ਼ਰਾਬ ਨਾ ਉਹਨਾਂ ਇਹਨਾਂ ਨੇ ਇੱਕ ਇਫੈਕਟ ਲਾਉਣਾ ਵਾ ਯਕੀਨ ਕਰ ਤੇਰੇ ਮਾਤਾ ਨਿਕਲ ਆਉਣੀ ਹਾਂਜੀ ਇੱਕ ਜਿਹੜੀਆਂ ਅੱਛੀਆਂ ਗੱਲਾਂ ਤੇ ਲਾ ਦਿੰਦੇ ਠੀਕ ਆ ਇਹਨਾਂ ਨੇ ਮੈਂ ਸਾਡੀਆਂ ਫਿੱਕੀਆਂ ਦੇ ਵੀ ਪਿੱਛੇ ਹਾਸਾ ਲਾਇਆ ਹੋਣਾ ਤੇਰੀ ਚੰਗੀ ਭਲੀ ਤੇ ਇਹਨਾਂ ਨੇ ਆਵਾਜ਼ ਖਰਾਬ ਕਰ ਦੇਣੀ ਆਡੀਓ ਦਾ ਮਸਲਾ ਸੀ ਆਡੀਓ ਦਾ ਮਸਲਾ ਠੀਕ ਆ ਇਸ ਤੋਂ ਐਡੀਟਰਾਂ ਨਾਲ ਨਹੀਂ ਵਿਗਾੜਨੀ ਅੰਦਰ ਨਵੀਦ ਸਾਹਿਬ ਬੈਠੇ ਹੁੰਦੇ ਨੇ ਐਡੀਟਰ ਉਹ ਸੀਨੀਅਰ ਐਡੀਟਰ ਨੇ ਠੀਕ ਆ ਸ਼ਰਾਜ ਭਾਈ ਵੀ ਐਡੀਟਰ ਨੇ ਸਾਰੇ ਯਾਨੀ ਇਹ ਤੂੰ ਹੁਣ ਨਵਾਂ ਆਇਆ ਨਾ ਓਕੇ ਠੀਕ ਆ ਨਾ ਐਸਤਾ ਫਿਰ ਬਸ ਠੀਕ ਹੋ ਗਿਆ ਓਕੇ ਹੋ ਗਿਆ ਡਨ ਹੋ ਗਿਆ ਤਨਖਾਹ ਤੇਰੀ 25,000 ਜਾ ਕਿੰਨੀ 25,000 ਉਹ ਖੁਦਾ ਦਾ ਨਾਂ ਜੀ ਉਸਤਾਦ ਜੀ ਹੁਣ ਸਾਡੇ ਮੁਕਾਬਲੇ ਤੇ ਉਹਨੂੰ ਤੁਸੀਂ ਤਨਖਾਹਾਂ ਦੇ ਯਾਰ ਅਸੀਂ ਨਹੀਂ ਉਹ ਨਹੀਂ ਯਾਰ ਉਹ ਕਰ ਦਾ ਮੁੰਡਾ ਮੇਰੇ ਲਈ ਤੁਸੀਂ ਸਾਰੇ ਉੱਚੇ ਨੀਵੇਂ ਹੋ ਨਹੀਂ ਨਹੀਂ ਠੀਕ ਹੈ ਮੇਰੇ ਲਈ ਤੁਸੀਂ ਸਾਰੇ 2 ਸਹੀ ਗੱਲ ਹੈ ਪਤਾ ਕੀ ਗੱਲ ਨਾਲੇ ਮੈਂ ਆਨਾ ਉਹ 12-1 ਵਜੇ ਨਾ ਮੈਂ 3 ਵਜੇ ਕਿੰਨੇ ਵਜੇ ਮੈਂ ਉਹਨੂੰ ਦੱਸਣਾ ਵੀ ਉਹਨੂੰ ਬਾਅਦ ਚ ਕਹਾਣੀ ਸੁਣਾਈ
ਉਹਨੇ ਰੋਜ਼ ਤੁਹਾਡੇ ਬਾਹਰ ਕੰਨ ਫੜੇ ਵੇਖਣੇ ਨੇ ਸਵੇਰ ਤੋਂ। ਉਹਦੀ ਗੱਲ ਕੋਈ ਨੀ ਹੈਗੀ, ਉਹਨੇ ਗਿਰੇ ਤੁਸੀਂ ਉਹਨੂੰ ਪਤਾ ਕੀ ਕਰੋ, ਤੁਸੀਂ ਉਹਨੂੰ ਇਹ ਸਮਝਾਓ, ਤੁਸੀਂ ਉਹਨੂੰ ਇਹ ਸਮਝਾਓ ਕਿ ਪਤਾ ਕੀ ਗੱਲ ਹੈ, ਸਤਾਰ ਸਾਡੇ ਨਾਲ ਇੰਨਾ ਪਿਆਰ ਕਰਦਾ, ਤੂੰ ਵੇਖੀ ਅਸੀਂ ਸਵੇਰੇ 3 ਵਜੇ ਆਉਣਾ ਨਾ, ਇਹਨੇ ਸਾਨੂੰ ਕੁੱਟਣ ਲੱਗ ਪੈਣਾ, ਉਹ ਤੂੰ ਇਹ ਨਹੀਂ ਸਮਝਣਾ ਕਿ ਸਾਨੂੰ ਬੇਇੱਜ਼ਤੀ ਕਰਦਾ, ਉਹ ਸਾਡੀ ਖੇਡ ਹੈ ਇੱਕ, ਇਹਨੂੰ ਇੱਧਰ ਨੂੰ ਲੈ ਆਓ, ਉਹ ਪਿਆਰ ਆ, ਠੀਕ ਹੈ, ਸਮਝ ਆ ਗਈ। ਅੱਛਾ, ਇਹ ਖੁਰਲੀਧਰਨ ਤੁਹਾਡਾ ਕੀ ਲੱਗਦਾ ਸੀ? ਹਾਂਜੀ ਬਦਵਾ ਦਿੱਤੀ, ਤੇਰੇ ਪੱਠੇ ਖਿੱਚੇ ਜਾਣੇ, ਪੱਠੇ ਸੱਟੇ ਤੇ ਕਰ ਲੈਂਦੇ ਵਿਆਹ ਤੁਸੀਂ, ਬਸ ਕਰਦੇ ਤੂੰ, ਮੈਂ ਮੇਰੇ ਨਾਲ ਗੱਲ ਕਰ ਭਾਈ ਬਰਾਲ, ਮੈਂ ਤੇਰੀ ਇੱਜ਼ਤ। ਅੱਛਾ, ਚਾਰ ਗੱਲਾਂ ਹੋ ਗਈਆਂ, ਹੁਣ ਸੁਣ ਲਓ, ਚੁੱਪ ਕਰ ਜਾਓ ਵੀ। ਪੰਜਵੀ, ਪਹਿਲੀ ਗੱਲ ਇਹ ਹੈ ਕਿ ਬਈ ਤੀਜੀ ਗੱਲ ਇਹ ਆ ਕਿ ਖਾਣਾ ਪੀਣਾ ਕੁਛ ਵੀ ਤੂੰ ਹੋਵੇ ਤੂੰ ਬਿਲਾ ਜਿਜਕ ਕਿਸੇ ਨੂੰ ਵੀ ਕਹਿ ਦੇਣਾ, ਠੀਕ ਆ ਜੀ। ਚੌਥੀ ਗੱਲ ਇਹ ਆ ਕਿ ਚੌਥੀ ਕਿਹੜੀ ਸੀ? ਇਕੱਠੇ ਸਫਾਈ ਸਫੂਈ ਜੋ ਵੀ ਕਰਨਾ, ਇਹ ਤੇ ਤੀਜੀ ਸੀ ਨਾ, ਤੇ ਚੌਥੀ ਖਾਣੇ ਵਾਲੀ ਸੀ। ਨਹੀਂ ਨਹੀਂ, ਚੌਥੀ ਗੱਲ ਕਿਹੜੀ ਸੀ? ਪੰਜਵੀਂ ਗੱਲ ਇਹ ਆ ਕਿ ਮੈਂ ਕੱਲ ਮੁੰਡਾ ਇੱਕ ਰੱਖ ਲਿਆ ਸੀ, ਮੈਨੂੰ ਜ਼ਰੂਰਤ ਨਹੀਂ ਹੈਗੀ। ਮੇਰੀ ਸਾਦੀ ਜ਼ਿੰਦਗੀ ਦੇ ਫੈਸਲੇ ਮਿੰਟਾਂ ਚ ਬਦਲਦੇ। ਉਸਤਾਦ ਜੀ ਮੈਨੂੰ ਫਿਰ ਵੈਲਡਿੰਗ ਵਾਲੀ ਦੁਕਾਨ ਤੇ ਲਵਾ ਦੇ ਕਿਤੇ। ਵੈਲਡਿੰਗ ਜਵਾਬ ਮੈਂ ਤੈਨੂੰ ਪਹਿਲੇ ਦੇ ਦੇਣਾ ਸੀ, ਇਸ ਨੈਸ਼ ਨੇ ਮੈਨੂੰ ਕਿਹਾ ਉਸਤਾਦ ਜੀ ਇਹਨੂੰ ਯੂਜ਼ ਕਰੋ, ਜਿੱਦਾਂ ਸਾਰੇ ਨੇ ਯੂਜ਼ ਕਰਦੇ ਇਹਨੂੰ ਵੀ ਕਰੋ, ਤੂੰ ਉਹਦੇ ਅੰਦਰ ਬੈਠਾ ਦੇ ਸੀਗਾ, ਚੱਲ ਯਾਰ ਮੈਨੂੰ ਕਿਤੇ 2-4 ਮਹੀਨੇ ਯੂਜ ਕਰ ਲੋ ਤੁਹਾਡੀ ਮਿਹਰਬਾਨੀ, ਇੱਥੇ ਕਰ ਲੋ, ਮੈਨੂੰ 6 ਮਹੀਨੇ ਯੂਜ ਕਰਕੇ ਮੁੜ ਕੇ ਛੱਡ ਦੀ। ਹੁਸ਼ਿਆਰੀਆਂ ਨਹੀਂ ਨਹੀਂ ਤੈਨੂੰ ਏਦਾਂ, ਮੈਂ ਤੈਨੂੰ ਯੂਜ ਕਰਾਂਗਾ, ਫਾਇਦਾ ਕੀ? ਕੈਮਰੇ ਤੇ ਵੀ ਆ ਗਿਆ ਤੇ ਪੈਸੇ ਵੀ ਭਾਵੇਂ ਨਾ ਦਵਾਂ, ਪੈਸੇ ਵੀ ਭਾਵੇਂ ਨਾ ਦਿਓ, ਬਸ ਯੂਜ਼ ਕਰ ਲਵਾਂ। ਮੈਂ ਨਾ ਹੁਣ ਯੂਜ਼ ਕਰਨ ਦੇ ਪੈਸੇ ਲੈਣਾ, ਲੈਣੇ ਚਾਹੀਦੇ ਆ, ਮੈਂ ਮੁਫ਼ਤ ਯੂਜ਼ ਨਹੀਂ ਕਰਦਾ। ਕਾਸ਼ ਤੁਸੀਂ ਏਦਾਂ ਕਰ ਸਕਦੇ। ਅੱਛਾ ਯਾਰ ਗੱਲ ਸੁਣ, ਗੱਲ ਇਹ ਆ ਉਮੈਰ ਨਾਦਰੀਨ ਜਮੂਰਾ ਉਧਰ ਆ, ਹੁਣ ਬਾਬੇ ਵਾਲਾ ਮੰਤਰ ਸੁਣਾ ਲੋਕਾਂ ਨੂੰ। ਉਸਤਾਦ ਜੀ ਉਹਨੂੰ ਅਗਲੇ ਚ ਕਰ ਲਵਾਂਗੇ, ਉਸਤਾਦ ਨੂੰ ਨਾ ਕਰਨਿਆ, ਉਸਤਾਦ ਜੀ ਚੱਲ ਬਾਬੇ ਵਾਲਾ ਮੰਤਰ ਸੁਣਾ, ਹੁਣ ਨਾ ਕਰੇਗਾ ਤੇ ਵੇਲਾ ਇਧਰੋਂ ਬਹੁਤ ਭੈੜੀ ਪੈਣੀ। ਬਾਬੇ ਵਾਲਾ ਮੰਤਰ ਸੁਣਾ, ਜਿਹੜਾ ਬਾਬੇ ਵਾਲਾ ਮੰਤਰ ਸੁਣਾ ਯਾਰ, ਫੈਸਲ ਨਾ ਯਾਰ, ਫੈਸਲ ਬਾਈ ਚੱਲ ਵੀ ਚੱਲ ਬਜ਼ੁਰਗਾ, ਅਗੜ ਬੀਤੀਆਂ ਅਗੜ ਬੀਤੀਆਂ ਗਾਲਾਂ ਦੇ ਤਰਬੋਲੇ, ਆਦੀ ਰਾਤੀ ਕੁੱਡਾ ਖੜ ਗਿਆ ਬੂਆ ਕਿਨੇ ਗੋਲਿਆ, ਇਹ ਜਿੰਗੜ ਬਾਗੜ ਬੂਕੜੀਆ ਬੂਕੜ ਬਾਗੜ ਕੇ ਇੱਕ ਮੱਝਾਂ ਤੋਂ ਲੜ ਪਿਆ, ਇੱਕ ਦਾ ਟੁੱਟ ਗਿਆ ਸਿੰਘ, ਇਹ ਜਬਲ ਗੱਡੀ ਦਾ ਤਰਕੜ ਵੀ ਪਾਜਰ ਕਟਵਾਰ ਪਟੋਰੋ, ਜਬਲ ਗੱਡੀ ਦਾ ਤਰਕੜ ਕਰਲਾ ਤਰਕੜ ਬਾਰ ਪਟਲਾ, ਔਰ ਮੁਰਲ ਜੀ ਦਾ ਕਰਲਾ ਤਰਕੜ ਬਾਰ ਪਟੋਰੋ, ਯਤੂ ਸੁਆਮੀ ਵਤੂ ਸੁਆਮੀ ਰੇ ਨੂੰ ਕੁਪਲੋ ਆਈ ਆਮੀਨ। ਵਾਹ, ਵੈਰੀ ਗੁੱਡ, ਵੈਰੀ ਗੁੱਡ, ਅੱਛਾ ਅੱਛਾ, ਤੇ ਕੀ ਮੁੰਡਾ ਸੁਆਣ ਲੱਗਾ ਸੀ ਜਿੱਦਾਂ ਮੁੰਡਾ ਸੌਂਦਾ ਜੀ, ਅੱਜੀ ਆ ਮੰਤਰ ਬਾਬੇ ਵਾਲਾ ਮੰਤਰ। ਅੱਛਾ ਵੀ ਗੱਲ ਮੁੱਕ ਗਈ ਭਾਈ, ਹਾਂਜੀ ਜੈਨੂਇਨ ਗੱਲ, ਇੱਥੇ 25,000 ਰੁਪਈਆ ਤਨਖਾਹ, ਤਨਖਾਹ ਚਾਲੀਏ
ਮੈਂ ਨਾ ਗੁੱਸੇ ਦਾ ਕਿੱਡਾ ਵੱਡਾ ਫੈਸਲਾ ਇਹਨੂੰ ਸਮਝਾ ਦੇ ਫੈਸਲ ਦਾ ਪਤਾ ਨਾ ਮੁੜਿਆ ਨੀ ਜਾਂਦਾ ਜਿਹਦੇ ਕੋਲੋਂ ਕਿ ਟੱਕਰ ਮਾਰਦੇ ਫਿਰ ਟੁਰਿਆ ਵੀ ਨੀ ਜਾਂਦਾ ਕਿਸੇ ਕੋਲੋਂ ਜਿਹਦੇ ਮਗਰ ਫਿਰ ਦੋ ਦੋ ਆ ਛੱਡੀ ਦੇ ਫੜਨ ਲਈ ਪਤਾ ਨਾ ਸ਼ੇਰ ਇੱਕ ਵਾਰੀ ਫੇਰ ਅੱਲਾ ਮਾਫੀ ਦੇ ਅੱਛਾ ਗੱਲ ਸੁਣ ਤਾਂ ਦੇ ਰੂਮ ਦੇ ਵਿੱਚ ਜਾਲੇ ਲੱਗੇ ਨਜ਼ਰ ਆ ਗਏ ਤੇ ਤੂੰ ਲਾਏ ਤੇ ਤੇਰੀ ਖੈਰ ਨਹੀਂ ਤੈਨੂੰ ਮੈਂ ਦੱਸ ਦਿਆਂ ਮੈਂ ਤੈਨੂੰ ਦੱਸ ਅੱਛਾ ਲਓ ਜੀ ਮੇਰੀ ਗੱਲ ਸੁਣੋ ਜੀ ਨਾਦਰੇ ਨੂੰ ਸੱਚੀ ਮੁੱਚੀ ਗੱਲ ਸੁਣੋ ਸ਼ੁਗਲ ਹੋ ਗਿਆ ਸਾਡਾ ਸ਼ੋਅ ਨਿਕਲ ਗਿਆ ਸਰ ਬਹੁਤ ਸ਼ੁਕਰੀਆ ਮਿਹਰਬਾਨੀ ਤੁਹਾਡਾ ਬਹੁਤ ਮਿਹਰਬਾਨੀ ਠੀਕ ਹੈ ਜੀ ਉਸਤਾਦ ਜੀ ਨਾਲੇ ਮੈਂ ਇਹਨਾਂ ਨੂੰ ਬਾਹਰ ਬੋਤਲ ਪਿਓਵੇ ਦੇਖਣਾ ਕਿਉਂਕਿ ਬਹੁਤ ਸਾਰੇ ਦੋਸਤ ਸਾਡੇ ਨਾਲ ਬਾਅਦ ਚ ਜੁੜੇ ਨੇ ਹੋ ਸਕਦਾ ਉਹਨਾਂ ਨੇ ਨਾਂ ਦੇਖਿਆ ਹੋਵੇ ਤੇ ਇਹ ਹੁਣ ਆਇਆ ਮੇਰੇ ਕੋਲ ਤੇ ਇਨਸ਼ਾਅੱਲਾ ਤਾਲਾ ਸਾਡੇ ਅੱਛਾ ਮੈਂ ਤੈਨੂੰ ਜਿਹੜੀਆਂ ਸ਼ੁਗਲ ਚ ਗੱਲਾਂ ਕਹੀਆਂ ਮੈਂ ਸੱਚੀ ਮੁੱਚੀ ਕਹੀਆਂ ਇੱਥੇ ਦੀ ਗੱਲ ਨਾ ਬਾਹਰ ਜਾਵੇ ਕੋਈ ਓਕੇ ਸਰ ਜੀ ਠੀਕ ਇਹ ਘਰ ਆ ਇਦਾਂ ਹੀ ਮੈਂ ਹਲਫ ਕੀ ਦੇਣਾ ਮੈਂ ਇਹਨਾਂ ਨੇ ਦੇਖਿਆ ਮੈਨੂੰ ਕਈ ਵਾਰੀ ਆਪਣੇ ਹੱਥੀ ਮੈਂ ਆਪਣੇ ਉਹ ਵਾਸ਼ਰੂਮ ਹਾਲਾਂਕਿ ਉਹ ਮੈਂ ਯੂਜ਼ ਨਹੀਂ ਕਰਦਾ ਉਹ ਇਹਨਾਂ ਦਾ ਵਾਸ਼ਰੂਮ ਆ ਸਾਰਿਆਂ ਦਾ ਲੇਕਿਨ ਮੈਂ ਕਿਸ ਟਾਈਮ ਜਲਦੀ ਆ ਜਾਵਾਂ ਮੈਂ ਸਾਰਾ ਬੇਸਨ ਵਾਸ਼ਰੂਮ ਲੈਟਰਿਨ ਸਾਰਾ ਕੁਝ ਧੋ ਦੇਣਾ ਆਪਣਾ ਵੀ ਧੋ ਲੈਣਾ ਕੋਈ ਉਹਦੇ ਨਾਲ ਇਹ ਹੈ ਕਿ ਇੱਕ ਤੇ ਤਬੀਅਤ ਠੀਕ ਰਹਿੰਦੀ ਬੰਦੇ ਦੀ ਨਾ ਮੈਂ ਮਰਦੀ ਹੈ ਸਮਝ ਆ ਰਹੀ ਨਾ ਭਾਂਡੇ ਵੀ ਮੈਂ ਧੋ ਦਿੰਦਾ ਸਾਰੇ ਠੀਕ ਆ ਤੇ ਇਹ ਐਸੇ ਬਗੈਰਤ ਨੇ ਪਿੱਛੇ ਖਲੋ ਕੇ ਦੇਖਦੇ ਭਾਂਡੇ ਧੋ ਰਹੇ ਨਿਕਲ ਜਾਂਦੇ ਨੇ ਇਹ ਮਤਲਬ ਇੰਨਾ ਪਿਆਰ ਹੈ ਮੇਰੇ ਨਾਲ ਕਰਦੇ ਨੇ ਠੀਕ ਹੋ ਗਿਆ ਤੂੰ ਜਦੋਂ ਆ ਕੇ ਗੱਡੀ ਲੈਣੀ ਉਸਤਾਦ ਜੀ ਨੂੰ ਦੱਸਣਾ ਗੱਡੀ ਆ ਗਈ ਇਹਨਾਂ ਨੇ ਕੱਪੜਾ ਵੀ ਮਾਰ ਦੇਣਾ ਠੀਕ ਹੈ ਸਹੀ ਗੱਲ ਹਾਂ ਨਹੀਂ ਨਹੀਂ ਮੇਰੇ ਕੋਲ ਆਏ ਨੇ ਕੱਪੜੇ ਕਾਫੀ ਮੈਂ ਮਾਰ ਦਿੰਦਾ ਹੁਣ ਉਹ ਨਾ ਉਹਦੇ ਬਸ ਆਪਸ ਚ ਪਿਆਰ ਮੈਂ ਬਦਲਣਾ ਰਹਿਣਾ ਸੀਨੀਅਰ ਦੀ ਇੱਜ਼ਤ ਕਰਨੀ ਹੈ ਤੇ ਤੂੰ ਵੀਰ ਲੱਗਦਾ ਵਾ ਛੋਟਾ ਭਰਾ ਵਾ ਕੁੱਤੇ ਵਾਂਗੂ ਨਹੀਂ ਭੌਂਕਣਾ ਕਿਸੇ ਅੱਗੇ ਬਹੁਤ ਅੱਛੀ ਬਾਤ ਬੜੀ ਜ਼ਬਰਦਸਤ ਅਜੇ ਵੀ ਸੀਰੀਅਸ ਗਿਣ ਲਈ ਤੂੰ ਸੀਰੀਅਸ ਹੀ ਗੱਲ ਸੀ ਚਲ ਠੀਕ ਨਹੀਂ ਨਹੀਂ ਸੌਰੀ ਮਜ਼ਾਕ ਹੈ ਮਨਾ ਦੇ ਆ ਕਿ ਬਹਿਸ ਨਹੀਂ ਕਰਨੀ ਫਿਰ ਜਿੱਥੇ ਅਗਰ ਇਹ ਤੇ ਇਹ ਗੱਲ ਕਰ ਰਹੇ ਨੇ ਤੇ ਮੈਂ ਜੈਨੂਇਨ ਦੱਸਣ ਲੱਗਾ ਗੱਲ ਅਗਰ ਤੂੰ ਇਹਨਾਂ ਦਾ ਪਿਆਰ ਲੈਣਾ ਤੇ ਤੈਨੂੰ ਛੋਟਾ ਸਮਝਣ ਤੇ ਤੂੰ ਸਮਝਦਾ ਕਿ ਯਾਰ ਇਹ ਅਗਰ ਤੂੰ ਇਹ ਸਮਝਦਾ ਨਾ ਕਿ ਯਾਰ ਇਹ ਮੈਨੂੰ ਪਿਆਰ ਕਰਨ ਹਮੇਸ਼ਾ ਇੱਕ ਚੀਜ਼ ਤੇ ਤੂੰ ਸਿਰਫ ਗੌਰ ਕਰ ਲੈਣਾ ਇਹ ਦੋਵੇਂ ਗੱਲ ਕਰ ਲੈਣਾ ਇੰਟਰੀ ਨਹੀਂ ਪਾਉਣੀ ਵਿੱਚ ਭਾਵੇਂ ਤੈਨੂੰ ਜਿੰਨੀ ਮਰਜ਼ੀ ਅੱਛੀ ਗੱਲ ਦੀ ਆਮਦ ਹੋਈ ਇਹਨਾਂ 'ਚ ਨਹੀਂ ਇੰਟਰੀ ਪਾਉਣੀ ਆਪਣੇ ਕੰਮ ਨਾਲ ਕੰਮ ਰੱਖ ਤੇਰੇ ਨਾਲ ਗੱਲ ਕਰਨ ਸ਼ੁਗਲ ਕਰਨ ਫਿਰ ਤੂੰ ਜਿੰਨਾ ਮਰਜ਼ੀ ਕਰ ਇਹ ਜਿੱਦਾਂ ਮਰਜ਼ੀ ਕਰ ਰਹੇ ਨੇ ਸਮਝ ਆ ਰਹੀ ਗੱਲ ਦੀ ਮੈਂ ਤੁਹਾਨੂੰ ਜੈਨੂਇਨ ਗੱਲ ਕਹਿ ਰਿਹਾ ਅੱਛਾ ਉਹ ਕੀ ਹੋਏਗਾ ਇਹ ਨਹੀਂ ਕਿ ਸਦਾ ਐਸਾ ਐਸਾ ਸਪੇਸ ਬਣਾਉਣੀ ਆਪਣੀ ਤੇਰੀ ਸਪੇਸ ਬਣ ਜਾਏਗੀ ਤੇਰਾ ਕੰਮ ਨਜ਼ਰ ਆਏਗਾ ਤੈਨੂੰ ਚਾਰ ਬੰਦੇ ਜਾਣਨ ਲੱਗ ਪੈਣ ਸ਼ੋਅ ਦੇ ਵਿੱਚ ਤੂੰ ਆ ਜਾ ਤੈਨੂੰ ਤੇਰਾ ਤੇਰੀਆਂ ਗੱਲਾਂ ਅੱਛੀਆਂ ਲੱਗਣ ਲੱਗ ਪੈਣ ਤੂੰ ਥੋੜ੍ਹਾ ਮਸ਼ਹੂਰ ਹੋ ਜਾਵੇਂ ਇਹ ਨਹੀਂ ਭੁੱਲਣਾ ਅੱਜ ਦਾ ਦਿਨ ਨਹੀਂ ਭੁੱਲਣਾ ਅੱਜ ਵਾਲਾ ਦਿਨ ਨਹੀਂ ਭੁੱਲਣਾ ਨਹੀਂ ਯਾਰ ਉਸਤਾਦ ਜੀ ਜਦੋਂ ਥੋੜ੍ਹਾ ਅੱਛਾ ਫੈਸਲ ਦਾ ਇਹਦਾ ਬਹੁਤ ਦੇਰ ਦਾ ਪਿਆਰ ਆ ਕਿਉਂਕਿ ਇਹ ਵੀ ਥੀਏਟਰ ਕਰਦਾ ਸੀ ਫੈਸਲ ਵੀ ਥੀਏਟਰ ਕਰਦਾ ਸੀ ਠੀਕ ਹੈ ਜੀ ਇਹਨਾਂ ਦਾ ਆਪਸ 'ਚ ਬੜਾ ਪਿਆਰ ਜੀ ਨਾਲੇ ਮਾਜ਼ਰਤ ਨਾਲ ਤੁਹਾਡੀ ਗੱਲ ਕੱਟਦਾ ਨੈਕਸਟ ਟਾਈਮ ਮੈਨੂੰ ਉਧਰਲੀ ਸਾਈਡ ਤੇ ਤੁਸੀਂ ਬਿਠਾਣਾ ਖਾਸ ਤੌਰ ਤੇ ਸਿਚੁਏਸ਼ਨਲ ਕੰਮ ਕਰਾਓ ਐਕਸਪੈਕਟ ਖੁਸਰਾ ਬਹੁਤ ਸੋਹਣਾ ਬਣਦਾ ਹੁਣ ਸਮਝ ਆਈ ਮੈਂ ਕਿਉਂ ਪੰਜੀ ਕਿਹਾ ਆਪਣੀ ਜਗ੍ਹਾ ਇਹਨੂੰ ਦਵਾਂਗਾ ਬਹਿ ਗਿਆ ਕਰੇਗਾ ਮੇਰਾ ਸੱਚ ਅੱਛਾ ਤੂੰ ਆਪਣੀ ਜਗ੍ਹਾ ਇਹਨੂੰ ਦੇਗਾ ਹੈ ਉਹ ਚਾਲ ਵਾਲੀ ਉਹ ਤਾਂ ਤੂੰ ਚਾਲ ਚਾਲ ਹੀ ਨਹੀਂ ਸਕਦਾ ਝੂਠ ਬੋਲ ਵਿਆਹ ਬੱਚਾ ਕੋਈ ਨੀ ਵਿਆਹ ਕਿੱਦਾਂ ਵਿਆਹ ਕਿਹੜਾ ਬੁੱਢੀ ਦੇ ਨਾਲ ਦੋ ਬੱਚੇ ਨਾਲ ਮਿਲਦੇ ਠੀਕ ਆ ਜੀ ਅੱਛਾ ਹੋਇਆ ਉਹ ਸਾਡੀ ਆ ਮੇਰੀ ਧੀ ਆ ਉਹ ਠੀਕ ਆ ਸਰ ਉਹਨੂੰ ਜਾ ਕੇ ਮੇਰੇ ਲੋਕ ਕਾਂਗਰੈਚੁਲੇਸ਼ਨ ਕਹਿ ਦੇਣਾ ਠੀਕ ਆ ਸਰ ਉਹਨੂੰ ਕਹਿਣਾ ਕਿ ਜਿਹੜੇ ਬੁਰੇ ਦਿਨ ਸ਼ੁਰੂ ਹੋ ਗਏ ਆ ਸਬਰ ਕਰ ਲਈਏ ਹੁਣ ਇਹ ਸੋਚਾਂਗੇ ਕਿਹੜੇ ਵੇਲੇ ਘਰ ਆਵਾਂ ਤੇ ਲਿਆਵਾਂ ਕੁਛ ਤੇ ਨਾਲੇ ਨੇ ਆਪਣਾ ਬਹੁਤ ਖ